हाँ जी, सत श्री अकाल जी सारे नु, वेलकम टू सक्सेस ट्री। सफलता दे रुख विच तुहाडा सारेयां दा बहुत बहुत स्वागत है। दोस्तों, मेरा नाम है रोहित मिड्डा ते बेसिकली तुहानू सारेयां नु पता होगा कि आपां रोज शाम नु 9:15 बजे डेली ज्ञान सीरीज डिस्कस करदे हां, ते अज उसे डेली ज्ञान सीरीज नु कंटिन्यू करदे होए साडा क्लास नंबर 19, साडा लेक्चर नंबर 19 आपां डिस्कस करांगे। इस दे विच आपां करंट अफेयर्स नु डिस्कस करदे हां। जीके विद करंट अफेयर्स अपना मेन टारगेट रहिंदा है कि आपां करंट अफेयर्स नु कवर करांगे। ठीक है, तां डेली ज्ञान सीरीज इत्थे चलदी आ रही है जिस दे विच आपां कवर करदे हां करंट अफेयर्स। करंट अफेयर्स दे नाल नाल होर जिहड़ियां बेसिकली करंट अफेयर्स दे नाल जुड़ी हुई महत्वपूर्ण जानकारियां, दैट इज जीके दे बथेरे सारे टॉपिक्स, इन्हां दीआं गल्लां आपां नाल दे नाल करदे रहिंदे हां, ते बहुत सारीआं मेन चीज़ां आपां नाल दे नाल डिस्कस करदे रहिंदे हां। तां बेसिकली इस सीरीज नूं कंटिन्यू करदे हो, लेक्चर 19 नूं कंटिन्यू करदे हां। स्टार्ट करन तों पहलां तुहानूं दसदा कि अगर तुसीं साडे हाले तक यूट्यूब चैनल नूं सबसक्राइब नहीं कीता तां यूट्यूब चैनल नूं सबसक्राइब कर लो ते बैल आइकन दबना नहीं भुलना ताँ कि तुहानूं अपडेट्स मिलते रहे। ते इस तों इलावा क्लास दी पीडीएफ ते होर वधेरे जानकारियां असीं टैलीग्राम चैनल ते शेयर करदे हां, जिस दा लिंक नीचे डिस्क्रिप्शन दे विच दित्ता होया है। तुसीं टैलीग्राम चैनल ते सानूं ज्वाइन कर सकते हो। ठीक है, तां इक वारी जिहड़े बच्चे आ चुके ने फटाफट इक वारी दस दो कि मेरी आवाज़ वगैरह सब प्रॉपर आ रही है, स्क्रीन विजिबल है, ऑडियो ऑडिबल प्रॉपर है, सब कुछ है, कोई दिक्कत तो नहीं आ रही, देन आपां कंटिन्यू करते हैं। हाँ जी, आर यू गाइज रेडी? फटाफट जल्दी जल्दी एक बार दस दो ये सब कुछ प्रॉपर है। चलो तो शेयर कर दो एक बारी अपने दोस्तों मित्रों नाल, तो मैं थोड़ी स्क्रीन पे प्रेजेंट करने जा रहे हैं। अज का पहला क्वेश्चन, तो अज का पहला क्वेश्चन आ रहा है थोड़ी स्क्रीन के उत्ते, द फर्स्ट वुमेन चेयरमैन ऑफ द स्टाफ सिलेक्शन कमीशन। हाँ जी, यू हैव टू आंसर द फर्स्ट वुमेन चेयरमैन ऑफ द स्टाफ सिलेक्शन कमीशन। स्टाफ सिलेक्शन कमीशन एसएससी तुहानू पता है इत्थे रिक्रूटमेंट्स करता है। ठीक है, ग्रुप सी ग्रुप डी दे रिक्रूटमेंट्स करता है एसएससी। ठीक है, तुसी भी सारे ने बेसिकली कदी ना कदी अगर पेपर भी दिता है एसएससी सीजीएल सीएचएसएल, ठीक है, सीपीओ एमटीएस, तो एसएससी एक ऑर्गेनाइजेशन है जिहड़ी कि ग्रुप सी ते ग्रुप डी दी रिक्रूटमेंट्स करती है। इत्थे स्टाफ सिलेक्शन कमीशन ऑल इंडिया लेवल ते, तो ऑल इंडिया लेवल ते रिक्रूटमेंट करती है इस बॉडी की। पहली वुमेन चेयरमैन का नाम तुसी दसना है, फर्स्ट वुमेन चेयरमैन। क्लियर? फर्स्ट वुमेन चेयरमैन, पहली महिला चेयरमैन। तो चार ऑप्शन असीं इत्थे देख रहे हैं, प्रीति शिनॉय, विभा पुरी, इंद्रजीत कौर ते सुजाता चतुर्वेदी। तो बच्चे स्टाफ सिलेक्शन कमीशन की अगर मैं गल करा, ठीक है, इसकी जिहड़ी प्रेजेंट चेयरमैन है वह भी वूमेन है, वह भी एक लेडी है, वह भी एक लेडी है, प्रेजेंट चेयरमैन जिहड़ी है, ठीक है, वह भी एक लेडी है। बट अगर इसकी मैं गल करा, इसकी एक पहला भी, ठीक है, दैट इज नियर अबाउट 1980 भी इतने फीमेल चेयरमैन रह चुकी है, वो सी इतने की पहली फीमेल चेयरमैन। इन्हों का नाम सीगा इंद्रजीत कौर, इन्हों का नाम सीगा इंद्रजीत कौर, इंद्रजीत कौर। तो इंद्रजीत कौर की अगर मैं गल करा तो हम दुनिया के विच नहीं रहे, इन्हों का देहांत हो चुका है। इंद्रजीत कौर जी पंजाबी यूनीवर्सिटी पटियाला, पंजाबी यूनीवर्सिटी पटियाला की वाइस चांसलर सी, पंजाबी यूनीवर्सिटी पटियाला की वाइस चांसलर रह चुकी इंद्रजीत कौर जी, प्रोफेसर इंद्रजीत कौर जी, प्रोफेसर इंद्रजीत कौर संधू जी, ये हुण नहीं रहे दुनिया से, इन्हों का देहांत हो गया। नॉर्थ इंडिया के विच जिन्हें भी यूनीवर्सिटीज ने उन्होंने विचों पहली फीमेल नूं कितने यूनीवर्सिटी के वाइस चांसलर तौर पर अगर अपॉइंट किया गया सीगा, ये सीगे इंद्रजीत कौर जी, ये सीगे इंद्रजीत कौर। नॉर्थ इंडिया के विच जिन्हें भी यूनीवर्सिटीज ने किसी भी यूनीवर्सिटी की पहली फीमेल चांसलर, पहली फीमेल चांसलर ते बनी सी पंजाबी यूनीवर्सिटी पटियाला की फीमेल चांसलर। ठीक है, पंजाबी यूनीवर्सिटी पटियाला की फीमेल चांसलर, ये बेसिकली 1975 तो 1977 तक इतने यूनीवर्सिटी की वाइस चांसलर रही है, ते पहली वूमेन बनी सी कि ये इस पोस्ट पर बैठे रहे हो। क्लियर? बेसिकली इन्हों का हसबेंड जिन्हों का नाम ज्ञानी गुरदित सिंह, काफी फेमस राइटर ने पंजाब के, ज्ञानी गुरदित सिंह जी की वाइफ सी, ही वॉज अ फेमस राइटर। क्लियर? तब संधू जी की अगर मैं गल करा, इंद्रजीत कौर संधू जी की अगर गल करा, तो ये पहली चेयरमैन भी सी, द फर्स्ट वूमेन चेयरमैन परसन सी किस दी, एस एस सी दी, स्टाफ सिलेक्शन कमीशन दी। 1980 दे विच इन्हां नूं स्टाफ सिलेक्शन कमीशन दा चेयरपर्सन अपॉइंट किया गया सीगा, ते इस दे नाल ही पहली फीमेल चेयरपर्सन बनी सी स्टाफ सिलेक्शन कमीशन दी, स्टाफ सिलेक्शन कमीशन दी। बेसिकली इंद्रजीत कौर जी दा अगर मैं पुरातन की गल करा, शी इज फ्रॉम पाकिस्तान साइड, काफी जदों बेसिकली माइग्रेशन होया सीगा, बेसिकली जदों पार्टीशन होया सीगा, ठीक है, जदों पार्टीशन होया सीगा उस टाइम ते इन्हां ने एक ऑर्गेनाइजेशन बनाई सी माता साहिब कौर दल, उस टाइम ते इन्हां ने एक इनिशिएटिव लॉन्च किया सीगा माता साहिब कौर दल, एक ग्रुप, एक संगठन इन्होंने बनाया सीगा, ताकि जिहड़े लोग जिहड़े पाकिस्तान तो माइग्रेट होके जा रहे ने, ठीक है, वो बेसिकली उहदे 400 घरां नूं
ਇੱਥੇ ਪਟਿਆਲਾ ਦੇ ਵਿੱਚ ਇਹਨਾਂ ਨੇ ਵਸਣ ਦੇ ਵਿੱਚ ਸਹਾਇਤਾ ਕੀਤੀ। ਇਸ ਆਰਗੇਨਾਈਜੇਸ਼ਨ ਨੇ ਪਟਿਆਲਾ ਦੇ ਵਿੱਚ ਉਧਰੋਂ ਦੀ ਉਧਰ ਤੋਂ ਹੀ ਉਜੜ ਕੇ ਆਏ, ਯਾਨੀ ਕਿ ਪਾਕਿਸਤਾਨ ਪੰਜਾਬ ਤੋਂ ਉਜੜ ਕੇ ਆਏ ਜਿਹੜੇ ਲੋਕ ਸੀਗੇ ਉਹਨਾਂ ਨੂੰ ਇੱਥੇ ਪਟਿਆਲਾ ਦੇ ਵਿੱਚ ਵਸਣ ਦੇ ਲਈ ਹੈਲਪ ਕੀਤੀ ਇਸ ਮਾਤਾ ਸਾਹਿਬ ਕੌਰ ਦਲ ਨੇ, ਜਿਨ੍ਹਾਂ ਜਿਸ ਨੂੰ ਬਣਾਇਆ ਗਿਆ ਸੀਗਾ ਪ੍ਰੋਫੈਸਰ ਇੰਦਰਜੀਤ ਕੌਰ ਸੰਧੂ ਜੀ ਦੇ ਦੁਆਰਾ। ਪ੍ਰੋਫੈਸਰ ਇੰਦਰਜੀਤ ਕੌਰ ਸੰਧੂ ਦੇ ਦੁਆਰਾ ਇਸ ਨੂੰ ਬਣਾਇਆ ਗਿਆ ਸੀਗਾ। ਤਾਂ ਕਾਫੀ ਸਾਰੀਆਂ ਗੱਲਾਂ ਤੁਹਾਨੂੰ ਇੱਥੇ ਪਤਾ ਲੱਗੀਆਂ ਹੋਣਗੀਆਂ। ਪਹਿਲੀ ਚੀਜ਼ ਦੈਟ ਇਜ਼ ਪ੍ਰੋਫੈਸਰ ਇੰਦਰਜੀਤ ਕੌਰ ਸੰਧੂ ਇਹ ਸਟਾਫ ਸਿਲੈਕਸ਼ਨ ਕਮਿਸ਼ਨ ਦੀ ਪਹਿਲੀ ਫੀਮੇਲ ਚੇਅਰਪਰਸਨ ਸੀਗੀ। ਸਟਾਫ ਸਿਲੈਕਸ਼ਨ ਕਮਿਸ਼ਨ ਜਿਹੜਾ ਕਿ ਨਵੀਂ ਦਿੱਲੀ ਦੇ ਵਿੱਚ ਹੈਗਾ, 1980 ਦੇ ਵਿੱਚ ਇਹ ਪਹਿਲੀ ਫੀਮੇਲ ਚੇਅਰਪਰਸਨ ਇੱਥੇ ਅਪਾਇੰਟ ਕੀਤੇ ਗਏ ਸੀਗੇ। ਐਂਡ ਉਸ ਤੋਂ ਬਾਅਦ ਗੱਲ ਕਰੀਏ ਤਾਂ ਮਾਤਾ ਸਾਹਿਬ ਕੌਰ ਦਲ ਵੀ ਇਹਨਾਂ ਨੇ ਬਣਾਇਆ ਸੀਗਾ, ਦੈਟ ਇਜ਼ ਐਟ ਦ ਟਾਈਮ ਆਫ ਪਾਰਟੀਸ਼ਨ। ਐਂਡ ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਪਹਿਲੀ ਵਾਈਸ ਚਾਂਸਲਰ ਤੇ ਨਾਰਥ ਇੰਡੀਆ ਦੀ ਕਿਸੇ ਵੀ ਯੂਨੀਵਰਸਿਟੀ ਦੀ ਪਹਿਲੀ ਮਹਿਲਾ ਵਾਈਸ ਚਾਂਸਲਰ ਇਹਨਾਂ ਨੂੰ ਅਪਾਇੰਟ ਕੀਤਾ ਗਿਆ ਸੀਗਾ। ਬਫਰਿੰਗ ਹੋ ਰਹੀ ਹੈ। ਤਾਂ ਅਗਰ ਮੈਂ ਗੱਲ ਕਰਾਂ ਸਟਾਫ ਸਿਲੈਕਸ਼ਨ ਕਮਿਸ਼ਨ ਦੀ, ਸਟਾਫ ਸਿਲੈਕਸ਼ਨ ਕਮਿਸ਼ਨ ਦੀ ਜਿਹੜੀ ਪ੍ਰੈਜ਼ੀਡੈਂਟ ਚੇਅਰਪਰਸਨ ਹੈਗੀ ਹੈ, ਪ੍ਰੈਜ਼ੀਡੈਂਟ ਚੇਅਰਪਰਸਨ ਸਟਾਫ ਸਿਲੈਕਸ਼ਨ ਕਮਿਸ਼ਨ ਦੀ, ਇਹ ਵੀ ਫੀਮੇਲ ਹੈ, ਇਹਨਾਂ ਦਾ ਨਾਮ ਹੈਗਾ ਸੁਜਾਤਾ ਚਤੁਰਵੇਦੀ। ਸੁਜਾਤਾ ਚਤੁਰਵੇਦੀ, ਸੁਜਾਤਾ ਚਤੁਰਵੇਦੀ, ਕਲੀਅਰ? ਹੀ ਸ਼ੀ ਇਜ਼ ਦਾ ਪ੍ਰੈਜ਼ੀਡੈਂਟ ਚੇਅਰਪਰਸਨ ਆਫ ਦਾ ਸਟਾਫ ਸਿਲੈਕਸ਼ਨ ਕਮਿਸ਼ਨ, ਸੁਜਾਤਾ ਚਤੁਰਵੇਦੀ, ਇੱਕ ਲੇਡੀ। ਚਲੋ ਜੀ ਅੱਗੇ ਚੱਲਦੇ ਹਾਂ। ਨੈਕਸਟ ਕੁਐਸਚਨ ਆ ਰਿਹਾ ਤੁਹਾਡੀ ਸਕਰੀਨ ਤੇ। ਵਿਚ ਇੰਡੀਅਨ ਐਥਲੀਟ ਹੈਜ਼ ਬੀਨ ਨੋਮੀਨੇਟਿਡ ਫੋਰ ਦਾ ਲਾਰੈਸ ਵਰਲਡ ਬ੍ਰੇਕ ਥਰੂ ਆਫ ਦਾ ਈਅਰ 2022 ਅਵਾਰਡ? ਲਾਰੈਸ ਵਰਲਡ ਬ੍ਰੇਕ ਥਰੂ ਆਫ ਦਾ ਈਅਰ 2022 ਅਵਾਰਡ ਦੇ ਲਈ ਇਹਨਾਂ ਵਿੱਚੋਂ ਕਿਹੜੇ ਇੰਡੀਅਨ ਪਲੇਅਰ ਨੂੰ ਨੋਮੀਨੇਟ ਕੀਤਾ ਗਿਆ, ਕਿਹੜੇ ਇੰਡੀਅਨ ਪਲੇਅਰ ਨੂੰ ਨੋਮੀਨੇਟ ਕੀਤਾ ਗਿਆ 2022 ਦੇ ਇਸ ਅਵਾਰਡ ਲਈ? ਹਾਂਜੀ ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਹੁਣੇ 2022 ਦੇ ਵਿੱਚ ਇੱਥੇ ਓਲੰਪਿਕ ਗੇਮਸ ਹੋ ਰਹੇ ਨੇ ਬੀਜਿੰਗ ਦੇ ਵਿੱਚ, ਐਂਡ 2021 ਦੇ ਵਿੱਚ ਟੋਕਿਓ ਦੇ ਵਿੱਚ ਓਲੰਪਿਕ ਗੇਮਸ ਹੋਏ ਸੀਗੀਆਂ, 2021 ਦੇ ਵਿੱਚ ਟੋਕਿਓ ਦੇ ਵਿੱਚ ਓਲੰਪਿਕ ਗੇਮ ਹੋਈਆਂ ਸੀਗੀਆਂ ਜਾਪਾਨ ਦੇ ਵਿੱਚ। ਤਾਂ ਇਹਨਾਂ ਓਲੰਪਿਕ ਗੇਮ ਦੇ ਵਿੱਚ ਭਾਰਤ ਨੇ ਇੱਕ ਗੋਲਡ ਮੈਡਲ ਜਿੱਤਿਆ ਸੀਗਾ, ਇੰਡੀਆ ਨੇ ਇੱਕ ਗੋਲਡ ਮੈਡਲ ਜਿੱਤਿਆ ਸੀਗਾ। ਇਹ ਗੋਲਡ ਮੈਡਲ ਜਿੱਤਿਆ ਸੀਗਾ ਇੰਡੀਆਜ਼ ਬੈਸਟ ਜੈਵਲਿਨ ਥਰੋਅਰ ਨੀਰਜ ਚੋਪੜਾ, ਨੀਰਜ ਚੋਪੜਾ ਹਰਿਆਣਾ, ਇਹਨਾਂ ਨੇ ਜਿੱਤਿਆ ਸੀਗਾ ਇੰਡੀਆ ਦੇ ਲਈ ਗੋਲਡ। ਤਾਂ ਨੀਰਜ ਚੋਪੜਾ ਦਾ ਜਿਹੜਾ ਨਾਮ ਹੈਗਾ ਉਹ ਨੋਮੀਨੇਟ ਕੀਤਾ ਗਿਆ ਇੱਥੇ ਲਾਰੈਸ ਵਰਲਡ ਬ੍ਰੇਕ ਥਰੂ ਆਫ ਦਾ ਈਅਰ ਅਵਾਰਡ ਦੇ ਲਈ ਇਸ ਨੂੰ ਨੋਮੀਨੇਟ ਕੀਤਾ ਗਿਆ ਨੀਰਜ ਚੋਪੜਾ, ਨੀਰਜ ਚੋਪੜਾ। ਤਾਂ ਇੰਡੀਆ ਦਾ ਓਲੰਪਿਕ ਚੈਂਪੀਅਨ, ਇਹਨਾਂ ਦਾ ਨਾਮ ਇੱਥੇ ਨੋਮੀਨੇਟ ਕੀਤਾ ਗਿਆ। ਤਾਂ ਬੇਸਿਕਲੀ 6 ਨੋਮੀਨੀ ਗਏ ਨੇ, ਠੀਕ ਹੈ, ਬ੍ਰੇਕ ਥਰੂ ਅਵਾਰਡ ਦੇ ਲਈ 6 ਨੋਮੀਨੀ ਗਏ ਨੇ ਇਸ ਸਾਲ। ਦੈਟ ਇਜ਼ ਬਾਕੀ ਦੇ ਕੌਣ ਕੌਣ ਨੇ, ਠੀਕ ਹੈ, ਰਸ਼ੀਆ ਦੇ ਸਟਾਰ ਟੈਨਿਸ ਪਲੇਅਰ ਦੈਟ ਇਜ਼ ਡੈਨਿਸ ਮੈਡਵੇਡੇਵ, ਮੈਡਵੇਡੇਵ ਤੇ ਟੈਨਿਸ ਪਲੇਅਰ, ਯੂਕੇ ਟੈਨਿਸ ਪਲੇਅਰ ਐਮਾ ਰਾਡੁਕਾਨੂ, ਫੁੱਟਬਾਲਰ ਪੈਡਰੀ ਸਾਹਿਬ, ਐਂਡ ਦ ਓਲੰਪਿਕ ਚੈਂਪੀਅਨ ਏਰੀਆਰਨੇ ਟਿਟਮਸ, ਐਂਡ ਦ ਫੇਮਸ ਐਥਲੀਟ ਯੂਲੀਮਰ ਰੋਜਾਸ। ਠੀਕ ਹੈ, 5 ਬੰਦੇ ਆ ਤੇ 6ਵੇਂ ਬੰਦੇ ਬੇਸਿਕਲੀ ਤੁਸੀਂ ਦੇਖ ਸਕਦੇ ਹੋ ਇੱਥੇ ਨੀਰਜ ਚੋਪੜਾ ਜੀ, ਇਹਨਾਂ ਦਾ ਨਾਮ ਇੱਥੇ ਨੋਮੀਨੇਟ ਕੀਤਾ ਗਿਆ ਬ੍ਰੇਕ ਥਰੂ ਆਫ ਦਾ ਈਅਰ ਅਵਾਰਡ, ਬ੍ਰੇਕ ਥਰੂ ਆਫ ਦਾ ਈਅਰ ਅਵਾਰਡ। ਲਾਰੈਂਸ ਅਵਾਰਡ ਦੀ ਅਗਰ ਮੈਂ ਗੱਲ ਕਰਾਂ ਤਾਂ ਲਾਰੈਂਸ ਦੇ ਵਿੱਚ ਇੱਥੇ ਕਈ ਸਾਰੇ ਅਵਾਰਡ ਜਿਹੜੇ ਨੇ ਉਹ ਦਿੱਤੇ ਜਾਂਦੇ ਨੇ, ਠੀਕ ਹੈ। ਲਾਰੈਂਸ ਸਪੋਰਟਸ ਅਵਾਰਡ ਦੀ ਆਪਾਂ ਪਹਿਲਾਂ ਗੱਲ ਕਰ ਲੈਂਦੇ ਹਾਂ। ਤਾਂ ਲਾਰੈਂਸ ਅਵਾਰਡ ਜਿਹੜਾ ਸੀਗਾ ਇਹ 1999 ਦੇ ਵਿੱਚ ਸਟਾਰਟ ਕੀਤਾ ਗਿਆ ਸੀਗਾ, ਠੀਕ ਹੈ। ਲਾਰੈਂਸ, ਲਾਰੈਂਸ ਦਾ ਵਰਡ, ਲਾਰੈਂਸ ਇੱਕ ਗ੍ਰੀਕ ਵਰਡ ਹੈ, ਠੀਕ ਹੈ, ਜਿਸ ਦਾ ਮਤਲਬ ਹੁੰਦਾ ਹੈ ਲਾਰਲ। ਲਾਰਲ ਮਤਲਬ ਹੁੰਦਾ ਨਾ ਹੁਲਾਰੇ ਦੇਣਾ, ਠੀਕ ਹੈ, ਹੁਲਾਰੇ ਮਾਰਨਾ, ਠੀਕ ਹੈ, ਕਿ ਜਿੱਤਾਂਗੇ ਜਿੱਤਾਂਗੇ, ਠੀਕ ਹੈ, ਉਹ ਉੱਥੋਂ ਬਣਿਆ ਲਾਰੈਂਸ ਵਰਡ। ਤਾਂ ਬੇਸਿਕਲੀ ਇੱਕ ਫਾਊਂਡੇਸ਼ਨ ਬਣਾਏਗੀ ਦੈਟ ਇਜ਼ ਦਾ ਲਾਰੈਂਸ ਸਪੋਰਟ ਫਾਰ ਗੁੱਡ ਫਾਊਂਡੇਸ਼ਨ, ਜਿਸ ਨੂੰ ਬਣਾਇਆ ਡੈਮਲਰ ਤੇ ਰਿਚਮੋਟ ਦੋ ਬੰਦਿਆਂ ਨੇ ਮਿਲ ਕੇ। ਤਾਂ ਇਹਨਾਂ ਦੇ ਦੁਆਰਾ ਇਹ ਅਵਾਰਡ ਦਿੱਤਾ ਜਾਂਦਾ, ਇਹਨਾਂ ਦੇ ਦੁਆਰਾ ਇਹ ਅਵਾਰਡ ਦਿੱਤਾ ਜਾਂਦਾ ਹੈਗਾ, ਠੀਕ ਹੈ। ਤਾਂ ਪਹਿਲਾ ਜਿਹੜਾ ਅਵਾਰਡ ਸੀਗਾ ਸਾਨੂੰ 2000 ਦੇ ਵਿੱਚ ਮੋਂਟੇ ਕਾਰਲੋ ਦੇ ਵਿੱਚ ਅਵਾਰਡ ਦਿੱਤਾ ਗਿਆ ਸੀਗਾ। ਤਾਂ ਬੇਸਿਕਲੀ ਹੁਣ ਅਗਰ ਮੈਂ ਗੱਲ ਕਰਾਂ ਤਾਂ 6 ਕੈਟੇਗਰੀ ਦੇ ਵਿੱਚ ਇਹ ਅਵਾਰਡ ਮਿਲਦਾ ਹੈਗਾ। ਲਾਰੈਂਸ ਵਰਲਡ ਸਪੋਰਟਸਮੈਨ ਆਫ ਦਾ ਈਅਰ, ਲਾਰੈਂਸ ਵਰਲਡ ਸਪੋਰਟਸ ਵੂਮੈਨ ਆਫ ਦਾ ਈਅਰ, ਲਾਰੈਂਸ ਵਰਲਡ ਟੀਮ ਆਫ ਦਾ ਈਅਰ, ਲਾਰੈਂਸ ਵਰਲਡ ਕਮਬੈਕ ਆਫ ਦਾ ਈਅਰ, ਲਾਰੈਂਸ ਵਰਲਡ ਬ੍ਰੇਕ ਥਰੂ ਆਫ ਦਾ ਈਅਰ, ਐਂਡ ਲਾਰੈਂਸ ਐਕਸ਼ਨ ਸਪੋਰਟਸ ਪਰਸਨ ਆਫ ਦਾ ਈਅਰ। 6 ਕੈਟੇਗਰੀ ਦੇ ਵਿੱਚ ਇੱਕ ਅਵਾਰਡ ਮਿਲਦਾ, ਇਹ ਅਵਾਰਡ ਮਿਲਦਾ, ਐਂਡ ਨੀਰਜ ਚੋਪੜਾ ਜੀ ਨੂੰ ਨੋਮੀਨੇਟ ਕੀਤਾ ਗਿਆ ਬ੍ਰੇਕ ਥਰੂ ਆਫ ਦਾ ਈਅਰ ਅਵਾਰਡ ਲਈ। ਬਟ ਕੀ ਪਹਿਲਾਂ ਵੀ ਕਿਸੇ ਇੰਡੀਅਨ ਨੂੰ ਇਹ ਅਵਾਰਡ ਮਿਲਿਆ? ਕਲੀਅਰ? ਯੈਸ। ਤਾਂ ਨੀਰਜ ਚੋਪੜਾ ਤੀਸਰੇ ਬੰਦੇ ਆ ਜਿਨ੍ਹਾਂ ਨੂੰ ਇਸ ਅਵਾਰਡ ਦੇ ਲਈ ਨੋਮੀਨੇਟ ਕੀਤਾ ਗਿਆ। ਇਸ ਤੋਂ ਪਹਿਲਾਂ 2019 ਦੇ ਵਿੱਚ ਵਿਨੇਸ਼ ਫੋਗਾਟ ਨੂੰ ਨੋਮੀਨੇਟ ਕੀਤਾ ਗਿਆ ਸੀਗਾ ਜਿਹੜੀ ਕਿ ਇੱਕ ਰੈਸਲਰ ਹੈ, ਐਂਡ ਸਚਿਨ ਤੇਂਦੁਲਕਰ ਸਾਹਿਬ ਨੂੰ ਨੋਮੀਨੇਟ ਕੀਤਾ ਗਿਆ ਸੀਗਾ ਇਸ ਅਵਾਰਡ ਦੇ ਲਈ, ਠੀਕ ਹੈ। ਸਚਿਨ ਤੇਂਦੁਲਕਰ ਸਾਹਿਬ ਨੂੰ ਲਾਰੈਂਸ ਸਪੋਰਟਿੰਗ ਮੂਵਮੈਂਟ ਅਵਾਰਡ ਦੇ ਲਈ ਨੋਮੀਨੇਟ ਕੀਤਾ ਗਿਆ ਸੀਗਾ, ਐਂਡ ਵਿਨੇਸ਼ ਫੋਗਾਟ ਨੂੰ ਤਾਂ ਇਹ ਅਵਾਰਡ ਨਹੀਂ ਮਿਲਿਆ, ਹਾਲਾਂਕਿ ਸਿਰਫ ਨੋਮੀਨੇਟ ਹੋਈ ਸੀ ਇਹ, ਬਟ ਸਚਿਨ ਤੇਂਦੁਲਕਰ ਸਾਹਿਬ ਨੂੰ ਇਹ ਅਵਾਰਡ ਮਿਲਿਆ ਹੋਇਆ। ਸਚਿਨ ਤੇਂਦੁਲਕਰ ਸਾਹਿਬ ਨੂੰ ਇਹ ਅਵਾਰਡ ਮਿਲਿਆ
हुआ है, ठीक है। सचिन तेंदुलकर साहब को अवार्ड मिला है सन 2000 तो लेके 2020 तक, जो उन्होंने क्रिकेट करियर सीगा उस दिन ले नॉन स्पोर्टिंग मूवमेंट अवार्ड ऑफ 2022 सॉरी 20 2002 टू 2020 ये अवार्ड उन्होंने मिला है, क्योंकि 2011 ਦੇ ਵਿੱਚ ICC वर्ल्ड कप इंडिया ने जीता सीगा, ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ। ਤਾਂ ਸਚਿਨ ਤੇਂਦੁਲਕਰ ਨੂੰ ਇਹ ਅਵਾਰਡ ਮਿਲਿਆ ਹੋਇਆ ਹੈ, ਠੀਕ ਹੈ। ਸਚਿਨ ਤੇਂਦੁਲਕਰ ਨੂੰ ਇਹ ਅਵਾਰਡ ਮਿਲਿਆ ਹੋਇਆ, ਵਿਰੇਸ਼ ਫੋਗਾਟ ਨੂੰ ਨਹੀਂ ਮਿਲਿਆ। ਐਂਡ ਨੀਰਜ ਚੋਪੜਾ ਦੀ ਗੱਲ ਕਰੀਏ ਤਾਂ ਇੰਡੀਆ ਨੇ ਅੱਜ ਤੱਕ, ਅਗਰ ਓਲੰਪਿਕ ਗੋਲਡ ਦੀ ਗੱਲ ਕਰਾਂ ਤਾਂ ਇੰਡੀਆ ਨੇ ਅੱਜ ਤੱਕ ਦੋ ਹੀ ਓਲੰਪਿਕ ਗੋਲਡ ਜਿੱਤੇ ਨੇ ਇੰਡੀਵਿਜੂਅਲ ਕੈਟਾਗਰੀ ਦੇ ਵਿੱਚ। ਐਂਡ ਦ ਫਰਸਟ ਵਨ विन बाय अभिनव बिंद्रा इन 2008। अभिनव बिंद्रा ने 2008 ਦੇ ਵਿੱਚ ਓਲੰਪਿਕ ਦੇ ਵਿੱਚ ਗੋਲਡ ਮੈਡਲ ਜਿੱਤਾ ਸੀਗਾ ਟੋਕਿਓ ਓਲੰਪਿਕ ਦੇ ਵਿੱਚ। ਐਂਡ ਹੁਣ ਇੱਥੇ ਬੇਸਿਕਲੀ ਜਿੱਤਿਆ ਹੈਗਾ ਅਵਾਰਡ ਕਿਸਨੇ? ਨੀਰਜ ਚੋਪੜਾ। ਨੀਰਜ ਚੋਪੜਾ, ਠੀਕ ਹੈ। ਤਾਂ ਅਵਾਰਡ ਬਾਰੇ ਆਪਾਂ ਗੱਲ ਕਰ ਚੁੱਕੇ ਹਾਂ, ਠੀਕ ਹੈ। ਤਾਂ ਮੈਂ ਗੱਲ ਕੀਤੀ ਇੱਥੇ ਬ੍ਰੇਕ ਥਰੂ ਆਫ ਦਾ ਈਅਰ ਅਵਾਰਡ ਦੇ ਨੋਮੀਨੇਟਰੀ ਦੀ ਆਪਾਂ ਗੱਲ ਕੀਤੀ ਸੀ ਇੱਥੇ, ਠੀਕ ਹੈ। ਤਾਂ ਇੱਥੇ ਕਮੇਟੀਜ਼ ਨੇ ਜਿਹੜੀਆਂ ਕਿ ਇੱਥੇ ਚੁਣੀਆਂ ਜਾਂਦੀਆਂ ਨੇ ਇਹਨਾਂ ਬੰਦਿਆਂ ਨੂੰ ਇੱਥੇ ਅਵਾਰਡ ਦੇਣ ਦੇ ਲਈ, ਅਵਾਰਡ ਦੇਣ ਦੇ ਲਈ। 2020 ਦੇ ਵਿੱਚ ਮੈਸੀ ਨੂੰ ਅਵਾਰਡ ਮਿਲਿਆ ਸੀਗਾ, ਠੀਕ ਹੈ। 2020 ਦੇ ਵਿੱਚ ਮੈਸੀ ਨੂੰ ਵੀ ਅਵਾਰਡ ਮਿਲਿਆ ਸੀਗਾ, ਦੈਟ ਇਜ਼ ਦ ਲਾਰੈਸ ਵਰਲਡ ਸਪੋਰਟਸਮੈਨ ਆਫ ਦਾ ਈਅਰ ਅਵਾਰਡ 2020 ਦੇ ਵਿੱਚ ਮੈਸੀ ਨੂੰ ਮਿਲਿਆ ਸੀਗਾ, ਠੀਕ ਹੈ। ਲਾਰੈਸ ਵਰਲਡ ਸਪੋਰਟਸ ਅਵਾਰਡ 5 ਫॉर ਸਪੋਰਟਸਮੈਨ ਆਫ ਦਾ ਈਅਰ ਐਂਡ 1 ਫॉर ਦਾ ਕਮਿੰਗ ਬੈਕ ਆਫ ਦਾ ਈਅਰ ਫੈਡਰਰ ਨੂੰ ਮਿਲ ਚੁੱਕਿਆ। ਫੈਡਰਰ ਅੱਜ ਤੱਕ 6 ਅਵਾਰਡ ਜਿੱਤ ਚੁੱਕਿਆ ਹੈ, ਠੀਕ ਹੈ। ਫੈਡਰਰ ਅੱਜ ਤੱਕ 6 ਅਵਾਰਡ ਜਿੱਤ ਚੁੱਕਿਆ ਹੈ। ਐਂਡ ਸਪੋਰਟਸਮੈਨ ਆਫ ਦਾ ਈਅਰ ਅਵਾਰਡ ਦੇ ਅਗਰ ਮੈਂ ਨੋਮੀਨੀ ਦੀ ਗੱਲ ਕਰਾਂ, ਹਾਲਾਂਕਿ ਇੰਡੀਅਨ ਕੋਈ ਨਹੀਂ ਹੈ, ਬਟ ਫਿਰ ਵੀ ਸਾਰੇ ਦੇ ਸਾਰੇ ਫੇਮਸ ਪਲੇਅਰਸ ਨੇ, ਤੁਸੀਂ ਦੇਖ ਸਕਦੇ ਹੋ ਉੱਥੇ ਨੋਮੀਨੀਸ, ਠੀਕ ਹੈ। ਦੀਸ ਆਰ ਦਾ ਨੋਮੀਨੀਸ ਫॉर ਦਾ ਲਾਰੈਸ ਵਰਲਡ ਸਪੋਰਟਸਮੈਨ ਆਫ ਦਾ ਈਅਰ ਅਵਾਰਡ। ਕਲੀਅਰ? ਤਾਂ ਕਈ ਵਾਰੀ ਆ ਜਾਂਦਾ ਕਿ ਜਿਹੜੀ ਗੇਮ ਦੇ ਨਾਲ ਐਸੋਸੀਏਟਡ ਨੇ, ਇਦਾਂ ਦਾ ਕੁਐਸਚਨ ਪੇਪਰ ਦੇ ਵਿੱਚ ਆ ਜਾਂਦਾ ਹੈ, ਇਦਾਂ ਦਾ ਕੁਐਸਚਨ ਪੇਪਰ ਦੇ ਵਿੱਚ ਆ ਜਾਂਦਾ ਹੈ। ਚਲੋ ਅੱਗੇ ਚੱਲਦੇ ਹਾਂ, ਅਗਲਾ ਕੁਐਸਚਨ ਸਾਡੇ ਲਈ, ਵਿਚ ਪਲੇਅਰ ਹੈਜ਼ ਵੌਨ ਦਾ ICC ਦੈਟ ਇਜ਼ ਇੰਟਰਨੈਸ਼ਨਲ ਕ੍ਰਿਕਟ ਕਾਉਂਸਲ ਸਪਿਰਿਟ ਆਫ ਦਾ ਕ੍ਰਿਕਟ ਅਵਾਰਡ ਆਫ 2021? ਇਹਨਾਂ ਵਿੱਚੋਂ ਕਿਹੜੇ ਪਲੇਅਰ ਨੂੰ ਮਿਲਿਆ ਹੈਗਾ ਇੰਟਰਨੈਸ਼ਨਲ ਕ੍ਰਿਕਟ ਕਾਉਂਸਲ ਦਾ ਸਪਿਰਿਟ ਆਫ ਦਾ ਕ੍ਰਿਕਟ ਅਵਾਰਡ 2021 ਦੇ ਲਈ? ਇੰਟਰਨੈਸ਼ਨਲ ਕ੍ਰਿਕਟ ਕਾਉਂਸਲ ਦਾ ਸਪਿਰਿਟ ਆਫ ਦਾ ਕ੍ਰਿਕਟ ਅਵਾਰਡ 2021 ਦੇ ਲਈ ਇਹਨਾਂ ਦੇ ਵਿੱਚੋਂ ਕਿਹੜੇ ਪਲੇਅਰ ਨੂੰ ਦਿੱਤਾ ਗਿਆ ਹੈ? ਵਿਰਾਟ ਕੋਹਲੀ, ਕ੍ਰਿਸ ਗੇਲ, ਰਿਕੀ ਪੌਂਟਿੰਗ, ਡੈਨ ਮਿਚਲ? ਹਾਂਜੀ, ਕਿਹਨੂੰ ਮਿਲਿਆ? ਜਲਦੀ ਜਲਦੀ ਆਂਸਰ ਕਰੋ। ਸਾਨੂੰ ਪਤਾ ਹੈਗਾ ਸਾਡੇ ਪੇਪਰ ਦੇ ਵਿੱਚ ਸਪੋਰਟਸ ਨੂੰ ਲੈ ਕੇ ਵੀ ਕੁਐਸਚਨ ਆਉਂਦੇ ਨੇ, ਠੀਕ ਹੈ। ਤਾਂ ਰੀਸੈਂਟ ਦੇ ਵਿੱਚ ਜਿੰਨਾ ਜੀ ਆਨਾ ਵੀ ਇੰਪੋਰਟੈਂਟ ਸਪੋਰਟਸ ਹੈਗੇ ਨੇ, ਆਪਾਂ ਉਸ ਨੂੰ ਕਵਰ ਕਰਦੇ ਚੱਲਾਂਗੇ ਨਾਲ ਦੀ ਨਾਲ। ਤਾਂ ਆਂਸਰ ਕਰਨਾ ਤੁਸੀਂ, ਤੁਹਾਡੇ ਸਾਹਮਣੇ ਕੁਐਸਚਨ ਹੈ ICC ਸਪਿਰਿਟ ਆਫ ਦਾ ਕ੍ਰਿਕਟ ਅਵਾਰਡ ਆਫ 2021। ਤਾਂ ਇਹ ਅਵਾਰਡ ਮਿਲਿਆ ਹੈਗਾ ਮਿਚਲ ਸਾਹਿਬ ਨੂੰ, ਦ ਫੇਮਸ ਨਿਊਜ਼ੀਲੈਂਡ ਪਲੇਅਰ ਡੈਲਸ ਮਿਚਲ। ਇਹਨਾਂ ਨੂੰ ਅਵਾਰਡ ਦਿੱਤਾ ਗਿਆ, ਇਹਨਾਂ ਨੂੰ ਇਸ ਅਵਾਰਡ ਦੇ ਨਾਲ ਨਵਾਜ਼ਾ ਜਾ ਰਿਹਾ ਹੈ, ICC ਸਪਿਰਿਟ ਆਫ ਦਾ ਕ੍ਰਿਕਟ ਅਵਾਰਡ ਆਫ 2021। ਇਸ ਅਵਾਰਡ ਨੂੰ, ਇਹ ਅਵਾਰਡ ਇਹਨਾਂ ਨੂੰ ਦਿੱਤਾ ਗਿਆ ਕਿਉਂਕਿ 2021 ਦਾ ICC ਮੈਨ T20 ਵਰਲਡ ਕੱਪ ਜਿਹੜਾ ਅਬੂ ਧਾਬੀ ਚ ਹੋਇਆ, ਠੀਕ ਹੈ, ਜਿਹੜਾ ਉਹਨਾਂ ਨੇ ਇੱਥੇ ਪਰਫਾਰਮੈਂਸ ਦਿੱਤੀ, ਇਸ ਦੇ ਚੱਲਦੇ ਹੋਏ ਇਹ ਅਵਾਰਡ ਇਹਨਾਂ ਨੂੰ ਦਿੱਤਾ ਜਾ ਰਿਹਾ ਹੈਗਾ, ਠੀਕ ਹੈ। ਮਿਚਲ ਸਾਹਿਬ ਬੇਸਿਕਲੀ ਫੋਰਥ ਨਿਊਜ਼ੀਲੈਂਡ ਦੇ ਇੱਧਰ ਦੇ ਪਲੇਅਰ ਬਣੇ ਨੇ ਜਿਨ੍ਹਾਂ ਨੂੰ ICC ਦੇ ਦੁਆਰਾ ਇਹ ਅਵਾਰਡ ਦਿੱਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਡੇਨੀਅਲ ਵੈਟੋਰੀ, ਬ੍ਰੈਂਡਨ ਮੈਕਲਮ ਤੇ ਕੇਨ ਵਿਲੀਅਮਸਨ ਨੂੰ ਇਹ ਅਵਾਰਡ ਮਿਲਿਆ ਹੋਇਆ ਹੈਗਾ, ਠੀਕ ਹੈ। ਇਹਨਾਂ ਤਿੰਨਾਂ ਨੂੰ ਇਸ ਤੋਂ ਪਹਿਲਾਂ ਇਹ ਅਵਾਰਡ ਦਿੱਤਾ ਹੋਇਆ ਹੈ ਤੇ ਚੌਥੇ ਪਲੇਅਰ ਬਣੇ ਨੇ ਜਿਨ੍ਹਾਂ ਨੂੰ ਇਹ ਅਵਾਰਡ ਦਿੱਤਾ ਗਿਆ। ਐਂਡ ਮੈਂ ਅਗਰ ਓਵਰਆਲ ਗੱਲ ਕਰਾਂ ਆਸ ਪਾਸ ਇੰਡੀਅਨਸ ਨੂੰ ਅਵਾਰਡ ਮਿਲਿਆ ਜਾਂ ਹੋਰ ਕਿਹਨੂੰ ਮਿਲਿਆ, ਤਾਂ 2019 ਦੇ ਵਿੱਚ ਵਿਰਾਟ ਕੋਹਲੀ ਨੂੰ ਇਹ ਅਵਾਰਡ ਮਿਲਿਆ ਸੀਗਾ, 2019 ਦੇ ਵਿੱਚ ਵਿਰਾਟ ਕੋਹਲੀ ਨੂੰ ਇਹ ਅਵਾਰਡ ਮਿਲਿਆ ਸੀਗਾ। 2011 ਦੇ ਵਿੱਚ ਧੋਨੀ ਨੂੰ ਵੀ ਇਹ ਅਵਾਰਡ ਮਿਲਿਆ ਹੋਇਆ, 2011 ਦੇ ਵਿੱਚ ਧੋਨੀ ਨੂੰ ਵੀ ਇਹ ਅਵਾਰਡ ਮਿਲਿਆ ਹੋਇਆ ਹੈ, ਠੀਕ ਹੈ। ਦੈਟ ਇਜ਼ ICC ਸਪਿਰਿਟ ਆਫ ਦਾ ਕ੍ਰਿਕਟ ਅਵਾਰਡ ਆਫ 2021 ਦੀ ਆਪਾਂ ਗੱਲ ਕੀਤੀ। ਚਲੋ ਜੀ ਅੱਗੇ ਚੱਲਦੇ ਹਾਂ। ਨੈਕਸਟ, ਵਰਲਡ ਕੈਂਸਰ ਡੇ। ਹਾਂਜੀ, ਕੈਂਸਰ, ਕੈਂਸਰ ਤਾਂ ਕੈਂਸਰ ਨੂੰ ਲੈ ਕੇ ਇੱਕ ਦਿਨ ਦੁਨੀਆ ਭਰ ਦੇ ਵਿੱਚ ਅਬਜ਼ਰਵ ਕੀਤਾ ਜਾਂਦਾ ਹੈ। ਕਦੋਂ ਇਹ ਦਿਨ ਅਬਜ਼ਰਵ ਕੀਤਾ ਜਾਂਦਾ? ਦੇਖੋ, ਕੈਂਸਰ ਦੁਨੀਆ ਭਰ ਦੇ ਵਿੱਚ ਹਰ ਸਾਲ ਲੱਖਾਂ ਲੋਕ ਮਰਦੇ ਨੇ ਕੈਂਸਰ ਦੀ ਵਜ੍ਹਾ ਨਾਲ, ਠੀਕ ਹੈ। ਬਾਡੀ ਦੇ ਵਿੱਚ ਕੁਝ ਅਨਵਾਂਟਿਡ ਸੈੱਲ ਦੀ ਗਰੋਥ ਹੋ ਜਾਣਾ, ਉਹਨੂੰ ਆਪਾਂ ਕਹਿ ਦਿੰਦੇ ਹਾਂ ਕੈਂਸਰ। ਬਾਡੀ ਦੇ ਵਿੱਚ ਬੇਸਿਕਲੀ ਐਕਸੈਸ ਕੁਆਂਟਿਟੀ ਆਫ ਅਨਵਾਂਟਿਡ ਸੈੱਲਸ, ਠੀਕ ਹੈ, ਜਿਨ੍ਹਾਂ ਸੈੱਲਸ ਦੀ ਬਾਡੀ ਨੂੰ ਰਿਕੁਆਇਰਮੈਂਟ ਨਹੀਂ ਹੈ ਉਹਨਾਂ ਸੈੱਲਸ ਦਾ ਬਾਡੀ ਦੇ ਵਿੱਚ ਪੈਦਾ ਹੋ ਜਾਣਾ, ਠੀਕ ਹੈ। ਬਾਡੀ ਦੇ ਵਿੱਚ ਐਕਸਟਰਾ ਮਾਸ, ਕੁਝ ਵੀ ਬਾਡੀ ਦੇ ਵਿੱਚ ਐਕਸਟਰਾ ਪ੍ਰੋਡਕਸ਼ਨ ਹੋ ਜਾਣਾ, ਉਸ ਨੂੰ ਆਪਾਂ, ਅਗਰ ਉਹ ਚੀਜ਼ ਇਨਕਰੀਜ਼ ਇਨਕਰੀਜ਼ ਹੁੰਦੀ ਜਾਂਦੀ ਹੈ ਤਾਂ ਉਹਨੂੰ ਆਪਾਂ ਕੈਂਸਰ ਦਾ ਨਾਮ ਦੇ ਦਿੰਦੇ ਹਾਂ। ਅਰਲੀ ਸਟੇਜਸ ਤੇ ਤਾਂ ਇਸ ਦਾ ਕਿਉਰ ਹੋ ਜਾਂਦਾ ਹੈ, ਬਟ ਜਦੋਂ ਇਹ ਐਂਡ ਤੱਕ ਪਹੁੰਚ ਜਾਏ, ਠੀਕ ਹੈ, ਫਿਰ ਇਸ ਦਾ ਕਿਉਰ ਜਿਹੜਾ ਹੈਗਾ ਤੁਹਾਨੂੰ ਪਤਾ ਹੀ ਹੈ ਦੁਨੀਆ ਦੇ ਵਿੱਚ ਕੈਂਸਰ ਦੇ ਲਈ ਕੀ ਇਲਾਜ ਹੈ। ਤਾਂ 4th ਆਫ ਫੈਬਰੀ ਨੂੰ ਹਰ ਸਾਲ ਇੱਕ ਦਿਨ ਆਪਾਂ ਅਬਜ਼ਰਵ ਕਰਦੇ ਹਾਂ, ਦੈਟ ਇਜ਼ ਵਰਲਡ ਕੈਂਸਰ ਡੇ, ਵਰਲਡ ਕੈਂਸਰ ਡੇ। ਤਾਂ ਬੇਸਿਕਲੀ ਕੈਂਸਰ ਦੇ ਲਈ ਅਵੇਅਰਨੈਸ ਵਧਾਉਣ ਲਈ, ਵਧਾਉਣ ਦੇ ਵਾਸਤੇ, ਕੈਂਸਰ ਦੇ ਲਈ ਹੋ ਰਹੀ ਡੈਥ ਨੂੰ ਡਿਕਰੀਜ਼ ਕਰਨ ਵਾਸਤੇ ਇਸ ਦਿਨ ਨੂੰ ਆਪਾਂ ਅਬਜ਼ਰਵ ਕਰਦੇ ਹਾਂ ਹਰ ਸਾਲ। ਤਾਂ 2022 ਦੇ ਲਈ ਅਬਜ਼ਰਵ ਕੀਤੇ ਗਏ ਵਰਲਡ ਕੈਂਸਰ ਡੇ ਦਾ ਥੀਮ ਕੀ ਰਿਹਾ? ਕਲੋਜ਼ ਦਾ ਕੇਅਰ ਗੈਪ, ਕਲੋਜ਼ ਦਾ ਕੇਅਰ ਗੈਪ, ਕਲੋਜ਼ ਦਾ ਕੇਅਰ ਗੈਪ, ਠੀਕ ਹੈ। ਤਾਂ ਕਿਉਂਕਿ ਬੇਸਿਕਲੀ ਅੱਜ ਵੀ ਬਹੁਤ ਸਾਰੇ ਹਸਪੀਟਲਸ ਦੇ ਵਿੱਚ ਪੇਸ਼ੈਂਟਸ ਨੂੰ ਦੇਖਦੇ ਹੋਏ ਭੇਦਭਾਵ ਹੁੰਦਾ ਹੈ, ਅਨਇਕੁਆਲਿਟੀਜ਼ ਹੁੰਦੀਆਂ ਨੇ, ਉਹਨਾਂ ਚੀਜ਼ਾਂ ਨੂੰ ਖਤਮ ਕਰਦੇ ਹੋਏ, ਠੀਕ ਹੈ, ਤਾਂ ਅਵੇਅਰਨੈਸ ਵਧਾਉਂਦੇ ਹੋਏ ਕਿ ਇਕੁਆਲਿਟੀ ਦੇ ਨਾਲ ਸਾਰਿਆਂ ਦਾ ਪ੍ਰੋਪਰ ਇਲਾਜ ਕੀਤਾ ਜਾਵੇ, ਤਾਂ ਇੱਥੇ ਥੀਮ ਰੱਖਿਆ ਗਿਆ ਕਲੋਜ਼ ਦਾ ਕੇਅਰ ਗੈਪ।
ਕਲੋਜ਼ ਦਾ ਕੇਅਰ ਗੈਪ। ਤਾਂ ਵਰਲਡ ਕੈਂਸਰ ਡੇ ਦੀ ਅਗਰ ਗੱਲ ਕਰਾਂ ਤਾਂ ਇਸ ਦੀ ਸ਼ੁਰੂਆਤ ਸਨ 2000 ਦੇ ਵਿੱਚ ਕੀਤੀ ਗਈ ਸੀਗੀ, ਸਨ 2000 ਦੇ ਵਿੱਚ ਇਸ ਦੀ ਸ਼ੁਰੂਆਤ ਕੀਤੀ ਗਈ ਸੀਗੀ, ਠੀਕ ਹੈ। ਸਨ 2000 ਦੇ ਵਿੱਚ ਕੈਂਸਰ ਦੇ ਅਗੇਂਸਟ ਪਹਿਲੀ ਵਰਲਡ ਸਮਿਟ ਆਰਗੇਨਾਈਜ਼ ਹੋਈ ਸੀਗੀ ਪੈਰਿਸ ਦੇ ਵਿੱਚ, ਜਿਸ ਦੇ ਚੱਲਦੇ ਹੋਏ ਉਸ ਤੋਂ ਬਾਅਦ ਵਰਲਡ ਕੈਂਸਰ ਡੇ ਦੀ ਸ਼ੁਰੂਆਤ ਹੋਣ ਲੱਗੀ, ਵਰਲਡ ਕੈਂਸਰ ਡੇ ਦੀ ਸ਼ੁਰੂਆਤ ਹੋਣ ਲੱਗੀ। ਤਾਂ ਹਰ ਸਾਲ ਵੱਖਰੀ ਵੱਖਰੀ ਥੀਮ ਦੇ ਨਾਲ ਇਹਨੂੰ ਆਬਜ਼ਰਵ ਕੀਤਾ ਜਾਂਦਾ ਹੈਗਾ, ਕਲੀਅਰ। ਹਰ ਸਾਲ ਵੱਖਰੀ ਵੱਖਰੀ ਥੀਮ ਦੇ ਨਾਲ ਇਸਨੂੰ ਆਬਜ਼ਰਵ ਕੀਤਾ ਜਾਂਦਾ ਹੈ, ਠੀਕ ਹੈ। ਅੱਜ ਠੀਕ ਹੈ, ਅੱਜ ਦੁਨੀਆ ਦੇ ਵਿੱਚੋਂ ਹਰ 6 ਬੰਦੇ ਦੇ ਵਿੱਚੋਂ ਇੱਕ ਬੰਦਾ ਜਿਹੜਾ ਹੈਗਾ ਉਹ ਕੈਂਸਰ ਦੇ ਕਰਕੇ ਮਰਦਾ, ਕੈਂਸਰ ਦੇ ਕਰਕੇ ਮਰਦਾ, ਠੀਕ ਹੈ, ਕੈਂਸਰ ਦੇ ਕਰਕੇ ਮਰਦਾ। ਸਿਰਫ ਅਗਰ ਮੈਂ ਇੰਡੀਆ ਦੀ ਗੱਲ ਕਰਾਂ, ਅਗਰ ਮੈਂ ਇੰਡੀਆ ਦਾ ਡਾਟਾ ਲੈ ਕੇ ਆਣਾ ਤਾਂ 2020 ਦੇ ਵਿੱਚ WHO ਦੀ ਸਟੱਡੀ ਕਹਿੰਦੀ ਹੈ, WHO ਦੈਟ ਇਜ਼ ਵਰਲਡ ਹੈਲਥ ਆਰਗੇਨਾਈਜੇਸ਼ਨ, ਇਸ ਦੀ ਸਟੱਡੀ ਕਹਿੰਦੀ ਹੈ, ਕਲੀਅਰ, ਕਿ ਅਗਰ 10 ਦੇ ਵਿੱਚ ਅੱਜ 10 ਬੰਦਿਆਂ ਵਿੱਚੋਂ ਹਰ ਇੱਕ ਬੰਦੇ ਨੂੰ ਕੈਂਸਰ ਹੈ ਇੰਡੀਆ ਦੇ ਵਿੱਚ, ਤੇ 15 ਬੰਦਿਆਂ ਚੋਂ ਇੱਕ ਬੰਦਾ ਮਰਦਾ, ਠੀਕ ਹੈ, 15 ਬੰਦਿਆਂ ਚੋਂ ਇੱਕ ਬੰਦਾ ਜਿਹੜਾ ਹੈ ਉਹ ਮਰਦਾ ਹੈ ਇੰਡੀਆ ਦੇ ਵਿੱਚ। 10 ਬੰਦਿਆਂ ਚੋਂ ਹਰ ਇੱਕ ਬੰਦੇ ਨੂੰ, ਅਗਰ 100 ਬੰਦੇ ਬਿਮਾਰ ਨੇ ਤਾਂ 10 ਬੰਦਿਆਂ ਨੂੰ ਕੈਂਸਰ, 10 ਬੰਦਿਆਂ ਨੂੰ ਕੀ ਹੈ, ਕੈਂਸਰ। ਤਾਂ ਇੰਡੀਆ ਦੇ ਵਿੱਚ 1.35 ਬਿਲੀਅਨ ਜਿਹੜੇ ਕੇਸ ਨੇ ਉਹ ਇੱਥੇ ਕੈਂਸਰ ਦੇ, ਇੱਥੇ ਦੇ ਜਿਹੜੇ ਪੇਸ਼ੈਂਟ ਨੇ ਇੱਥੇ, ਸੋਰੀ, 1.35 ਬਿਲੀਅਨ ਪੋਪੂਲੇਸ਼ਨ ਦੇ ਵਿੱਚੋਂ 1.16 ਮਿਲੀਅਨ ਜਿਹੜੇ ਕੇਸਿਸ ਨੇ ਉਹ ਇੱਥੇ ਕੈਂਸਰ ਦੇ ਪਾਏ ਗਏ ਨੇ, ਠੀਕ ਹੈ, ਤੇ 784,800 ਡੈਥ ਤੇ 2018 ਦੇ ਵਿੱਚ ਇੱਥੇ ਦੇਖੀਆਂ ਗਈਆਂ ਸੀਗੀਆਂ ਸਿਰਫ ਕੈਂਸਰ ਦੇ ਕਰਕੇ, ਕੈਂਸਰ ਦੇ ਕਰਕੇ। ਤਾਂ ਬੇਸਿਕਲੀ ਕੈਂਸਰ ਦੇ ਜਿਹੜੇ ਕੇਸਿਸ ਨੇ ਇੰਡੀਆ ਦੇ ਵਿੱਚ ਅਗਲੇ 5 ਸਾਲ ਤੱਕ ICMR ਦੀ ਸਟੱਡੀ ਹੈ ਕਿ 12% ਹੋਰ ਵੱਧ ਜਾਣਗੇ, 12% ਕੇਸਿਸ ਜਿਹੜੇ ਨੇ ਹੋਰ ਇਨਕਰੀਜ਼ ਇੱਥੇ ਹੋ ਜਾਣਗੇ, ਇਹ ICMR ਦੀ ਰਿਪੋਰਟ ਕਹਿੰਦੀ ਹੈ, ICMR ਦੀ ਰਿਪੋਰਟ ਇੱਥੇ ਸਾਨੂੰ ਦੱਸਦੀ ਹੈ, ਠੀਕ ਹੈ। ਤਾਂ ਕੈਂਸਰ ਸਾਡੇ ਕੋਲ ਇੱਕ ਬਹੁਤ ਹੀ ਭਿਆਨਕ ਬਿਮਾਰੀ, ਦੈਟ ਇਜ਼ ਦਾ ਅਨਕੰਟਰੋਲਡ ਗਰੋਥ ਆਫ ਦਾ ਸੈਲਸ ਇਨ ਦਾ ਬਾਡੀ। ਚਲੋ ਅਗਲਾ ਕੁਐਸਚਨ, ਪਰੰਪਰਾ ਵੇਗਾ। ਇੰਡੀਆ ਨੇ ਬੇਸਿਕਲੀ ਹੁਣੇ ਹੁਣੇ ਇੱਕ ਸੁਪਰ ਕੰਪਿਊਟਰ ਨੂੰ ਇੱਥੇ ਕਮਿਸ਼ਨ ਕੀਤਾ ਹੈਗਾ, ਦੈਟ ਇਜ਼ ਬਾਏ ਦਾ ਇੰਡੀਅਨ ਇੰਸਟੀਟਿਊਟ ਆਫ ਸਾਇੰਸ ਬੈਂਗਲੁਰੂ, ਕਲੀਅਰ। ਇਹ ਸੁਪਰ ਕੰਪਿਊਟਰ ਦਾ ਨਾਮ ਹੈਗਾ ਪਰੰਪਰਾ ਵੇਗਾ। ਤਾਂ ਬੇਸਿਕਲੀ ਇਸ ਸੁਪਰ ਕੰਪਿਊਟਰ ਦੀ ਜਿਹੜੀ ਪ੍ਰੋਸੈਸਿੰਗ ਸਪੀਡ ਹੈਗੀ ਹੈ ਉਹ ਤੁਸੀਂ ਦੱਸਣੀ ਹੈ, ਠੀਕ ਹੈ, ਇਸ ਦੀ ਪ੍ਰੋਸੈਸਿੰਗ ਸਪੀਡ ਜਿਹੜੀ ਹੈ ਉਹ ਤੁਸੀਂ ਦੱਸਣੀ ਹੈ, ਪ੍ਰੋਸੈਸਿੰਗ ਸਪੀਡ, ਯੂ ਹੈਵ ਟੂ ਆਨਸਰ ਦਾ ਪ੍ਰੋਸੈਸਿੰਗ ਸਪੀਡ। ਹਾਂਜੀ, ਇਟਸ 3.8 ਪੈਟਾਫਲੋਪ, ਇਟਸ 2.6 ਪੈਟਾਫਲੋਪ, ਇਟਸ 4.1 ਪੈਟਾਫਲੋਪ ਔਰ 3.3 ਪੈਟਾਫਲੋਪ। ਦ ਸਪੀਡ ਆਫ ਦਿਸ ਕੰਪਿਊਟਰ ਇਜ਼ 3.3 ਪੈਟਾਫਲੋਪ, 3.3 ਪੈਟਾਫਲੋਪ, ਠੀਕ ਹੈ, 3.3 ਪੈਟਾਫਲੋਪ। ਤਾਂ ਇੰਡੀਅਨ ਇੰਸਟੀਟਿਊਟ ਆਫ ਸਾਇੰਸ ਬੈਂਗਲੁਰੂ ਦੇ ਵਿੱਚ ਇੱਕ ਸੁਪਰ ਕੰਪਿਊਟਰ ਇੰਸਟਾਲ ਕੀਤਾ ਗਿਆ, ਵਨ ਆਫ ਦ ਇੰਡੀਆਸ ਮੋਸਟ ਪਾਵਰਫੁਲ ਸੁਪਰ ਕੰਪਿਊਟਰ, ਠੀਕ ਹੈ, ਤਾਂ ਜਿਸਦਾ ਨਾਮ ਹੈਗਾ ਪਰੰਪਰਾ ਵੇਗਾ। ਤਾਂ 3.3 ਪੈਟਾਫਲੋਪਸ ਦੀ ਇਸਦੀ ਸਪੀਡ ਹੈਗੀ ਹੈ, 3.3 ਪੈਟਾਫਲੋਪਸ ਦੀ ਇਸਦੀ ਸਪੀਡ ਹੈਗੀ ਹੈ, ਠੀਕ ਹੈ, ਜਿਹਨੂੰ ਇਸਨੂੰ ਇੱਥੇ ਲਾਂਚ ਕੀਤਾ ਗਿਆ ਹੈਗਾ। ਇਹ ਜਿਹੜਾ ਸੁਪਰ ਕੰਪਿਊਟਰ ਹੈਗਾ ਇਸਨੂੰ ਡਿਜ਼ਾਇਨ ਕੀਤਾ ਸੀਡੈਕ ਨੇ, ਦੈਟ ਇਜ਼ ਦਾ ਸੈਂਟਰ ਫਾਰ ਡਿਵੈਲਪਮੈਂਟ ਆਫ ਐਡਵਾਂਸਡ ਕੰਪਿਊਟਿੰਗ, ਇਸਨੇ ਇਸਨੂੰ ਡਿਜ਼ਾਇਨ ਕੀਤਾ, ਐਂਡ ਕਿਹੜੇ ਪ੍ਰੋਜੈਕਟ ਦੇ ਅੰਦਰ ਇਸਨੂੰ ਬਣਾਇਆ ਗਿਆ। ਤਾਂ ਇੰਡੀਆ ਦੇ ਵਿੱਚ ਕਾਫੀ ਟਾਈਮ ਤੋਂ ਇੱਕ ਪ੍ਰੋਜੈਕਟ ਚੱਲ ਰਿਹਾ, ਦੈਟ ਇਜ਼ ਦਾ ਨੈਸ਼ਨਲ ਸੁਪਰ ਕੰਪਿਊਟਿੰਗ ਮਿਸ਼ਨ, ਠੀਕ ਹੈ, ਜਿਹੜਾ ਕਿ ਜੁਆਇੰਟ ਇਨੀਸ਼ੀਏਟਿਵ ਹੈਗਾ ਡਿਪਾਰਟਮੈਂਟ ਆਫ ਸਾਇੰਸ ਐਂਡ ਟੈਕ ਤੇ ਮਿਨਿਸਟਰੀ ਆਫ ਇਲੈਕਟ੍ਰੋਨਿਕਸ ਐਂਡ ਇਨਫੋਰਮੇਸ਼ਨ ਟੈਕਨੋਲੋਜੀ ਦਾ, ਇੱਕ ਜੁਆਇੰਟ ਮਿਸ਼ਨ ਚੱਲ ਰਿਹਾ ਨੈਸ਼ਨਲ ਸੁਪਰ ਕੰਪਿਊਟਿੰਗ ਮਿਸ਼ਨ ਤੇ। ਇਸੇ ਨੈਸ਼ਨਲ ਸੁਪਰ ਕੰਪਿਊਟਿੰਗ ਮਿਸ਼ਨ ਦੇ ਅੰਦਰ ਇੰਡੀਆ ਦੇ ਵਿੱਚ ਕਈ ਸਾਰੇ ਸੁਪਰ ਕੰਪਿਊਟਰਸ ਨੂੰ ਆਲਰੇਡੀ ਲਾਂਚ ਕੀਤਾ ਗਿਆ ਹੋਇਆ, ਇੰਸਟਾਲ ਕੀਤਾ ਗਿਆ ਡਿਫਰੈਂਟ ਡਿਫਰੈਂਟ ਇੰਸਟੀਟਿਊਸ਼ਨਸ ਦੇ ਵਿੱਚ, ਠੀਕ ਹੈ। ਤਾਂ ਇੰਡੀਅਨ ਇੰਸਟੀਟਿਊਟ ਆਫ ਸਾਇੰਸ ਬੈਂਗਲੁਰੂ ਦੀ ਗੱਲ ਕਰਾਂ ਤਾਂ ਕੀ ਇਹ ਪਹਿਲਾ ਸੁਪਰ ਕੰਪਿਊਟਰ ਹੈਗਾ ਜਿਹੜਾ ਇੰਡੀਅਨ ਇੰਸਟੀਟਿਊਟ ਆਫ ਸਾਇੰਸ ਬੈਂਗਲੁਰੂ ਦੇ ਵਿੱਚ ਲਾਂਚ ਕੀਤਾ ਗਿਆ? ਨਹੀਂ, ਠੀਕ ਹੈ। 2015 ਦੇ ਵਿੱਚ ਇੰਡੀਅਨ ਇੰਸਟੀਟਿਊਟ ਆਫ ਸਾਇੰਸ ਬੈਂਗਲੁਰੂ ਦੇ ਵਿੱਚ ਸਹਸਰਤ ਨਾਮ ਦਾ ਇੱਕ ਸੁਪਰ ਕੰਪਿਊਟਰ ਆਲਰੇਡੀ ਇੰਸਟਾਲ ਕੀਤਾ ਗਿਆ ਸੀਗਾ, ਕਲੀਅਰ। ਤੇ ਅਗਰ ਮੈਂ ਓਵਰਆਲ ਵਰਲਡ ਰੈਂਕਿੰਗ ਦੀ ਗੱਲ ਕਰਦਾ ਤਾਂ ਵਰਲਡ ਰੈਂਕਿੰਗ ਦੇ ਵਿੱਚ, ਠੀਕ ਹੈ, ਦੁਨੀਆ ਦੇ ਅਗਰ ਟੌਪ ਫਾਸਟੈਸਟ ਸੁਪਰ ਕੰਪਿਊਟਰ ਦੀ ਗੱਲ ਕਰਦਾ ਤਾਂ ਵਰਲਡ ਸੁਪਰ ਕੰਪਿਊਟਰ ਦੀ ਰੈਂਕਿੰਗਸ ਦੇ ਵਿੱਚ ਇੰਡੀਆ ਦੇ ਵੀ 3 ਸੁਪਰ ਕੰਪਿਊਟਰ ਆਉਂਦੇ ਨੇ, ਕਲੀਅਰ। ਦੈਟ ਇਜ਼ ਪਰਮ ਸਿੱਧੀ, ਪ੍ਰਤਿਊਸ਼ ਤੇ ਮਿਹਿਰ। ਪਰਮ ਸਿੱਧੀ, ਪ੍ਰਤਿਊਸ਼ ਤੇ ਮਿਹਿਰ, ਇਹ 3 ਸੁਪਰ ਕੰਪਿਊਟਰ ਇੰਡੀਆ ਦੇ ਹੈਗੇ ਨੇ ਜਿਹੜੇ ਕਿ ਇੱਥੇ ਟੌਪ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਰੀਕੋਗਨਾਈਜ਼ ਕੀਤੇ ਜਾਂਦੇ ਨੇ। ਤਾਂ 2020 ਦੀ ਜਿਹੜੀ ਰਿਪੋਰਟ ਇੱਥੇ ਪਾਵਰਫੁਲ ਸੁਪਰ ਕੰਪਿਊਟਰ ਦੀ ਆਈ ਸੀਗੀ, ਦੁਨੀਆ ਦੇ ਮੋਸਟ ਪਾਵਰਫੁਲ ਸੁਪਰ ਕੰਪਿਊਟਰ, ਉਸ ਦੇ ਵਿੱਚ ਪਰਮ ਸਿੱਧੀ 62nd ਨੰਬਰ ਤੇ ਆਇਆ, ਪਰਮ ਸਿੱਧੀ 62nd ਨੰਬਰ ਤੇ ਦੇਖਣ ਨੂੰ ਮਿਲਿਆ। ਚਲੋ ਜੀ, ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ, ਦ ਇੰਪੋਰਟੈਂਟ ਵਨ। ਇਨ ਫੈਬਰੁਅਰੀ 2022, 2 ਨਿਊ ਸਾਈਟਸ ਫਰੋਮ ਇੰਡੀਆ ਹੈਜ਼ ਬੀਨ ਐਡਿਡ ਟੂ ਦ ਰਮਸਰ ਲਿਸਟ, ਨੇਮ ਦ 2 ਨਿਊਲੀ ਐਡਿਡ ਸਾਈਟਸ। ਤਾਂ 2 ਸਾਈਟਸ ਜਿਹੜੀਆਂ ਸੀਗੀਆਂ ਰਮਸਰ ਲਿਸਟ ਦੀ ਕੈਟੇਗਰੀ ਦੇ ਵਿੱਚ ਇੱਥੇ ਐਡ ਕੀਤੀਆਂ ਗਈਆਂ। ਰਮਸਰ ਯਾਨੀ ਕਿ ਇੰਟਰਨੈਸ਼ਨਲ ਇੰਪੋਰਟੈਂਸ ਦੇ ਜਿਹੜੇ ਵੈਟਲੈਂਡ ਦੀ ਇੱਥੇ ਲਿਸਟ ਹੈਗੀ ਹੈ, ਉਸ ਦੇ ਵਿੱਚ 2 ਇੰਡੀਅਨ ਸਾਈਟਸ ਨੂੰ ਰੀਸੈਂਟਲੀ ਇੰਕਲੂਡ ਕੀਤਾ ਗਿਆ। ਦੇਖੋ,
2 फरवरी ਨੂੰ ਨਾ 2 फरवरी ਨੂੰ ਇੱਥੇ ਆਬਜ਼ਰਵ ਕਰਦੇ ਆ ਆਪਾਂ ਕੀ ਇੰਟਰਨੈਸ਼ਨਲ ਡੇ ਆਫ ਵੈਟਲੈਂਡਸ, ਇੰਟਰਨੈਸ਼ਨਲ ਡੇ ਆਫ ਵੈਟਲੈਂਡਸ। ਇਸ ਦੇ ਚੱਲਦੇ ਹੋਏ ਇਹ ਦੋ ਸਾਈਟਸ ਇੱਥੇ ਹੋਰ ਐਡ ਕੀਤੀਆਂ ਗਈਆਂ ਨੇ, ਠੀਕ ਹੈ, ਦੋ ਸਾਈਟਸ ਇੰਡੀਆ ਦੀ ਐਡ ਕੀਤੀਆਂ ਗਈਆਂ ਨੇ ਤੇ ਕਿਹੜੀਆਂ ਕਿਹੜੀਆਂ ਨੇ, ਠੀਕ ਹੈ। ਦੇਖੋ ਇੱਕ ਆਪਸ਼ਨਸ ਦੇਖਦੇ ਆ ਤਾਂ ਖਿਜਾਦੀਆ ਵਾਈਲਡ ਲਾਈਫ ਸੈਂਚੁਰੀ, ਯੈਸ ਇਹਨੂੰ ਕੀਤਾ ਗਿਆ, ਠੀਕ ਹੈ। ਉਦੈਪੁਰ ਵਾਈਲਡ ਲਾਈਫ ਸੈਂਚੁਰੀ, ਨਹੀਂ ਇਸ ਨੂੰ ਨਹੀਂ ਕੀਤਾ ਗਿਆ। ਬਖੀਰਾ ਵਾਈਲਡ ਲਾਈਫ ਸੈਂਚੁਰੀ, ਯੈਸ ਦਿਸ ਇਜ਼ ਆਲਸੋ, ਠੀਕ ਹੈ। ਤਾਂ ਆਪਾਂ ਦੋ ਹੀ ਇੱਥੇ ਲਿਖਿਆ ਹੋਇਆ ਸੀਗਾ, ਤਾਂ ਭੈਰਮਗੜ ਵਾਈਲਡ ਲਾਈਫ ਸੈਂਚੁਰੀ ਵੀ ਨਹੀਂ ਹੈ, ਤਾਂ ਫਰਸਟ ਐਂਡ ਥ੍ਰੀ ਸਾਡਾ ਆਨਸਰ ਹੋ ਜਾਏਗਾ। ਤਾਂ ਯਾਨੀ ਕਿ ਆਪਸ਼ਨ ਏ, ਆਪਸ਼ਨ ਏ ਖਿਜਾਦੀਆ ਵਾਈਲਡ ਲਾਈਫ ਸੈਂਚੁਰੀ ਜੋ ਕਿ ਗੁਜਰਾਤ ਦੇ ਵਿੱਚ ਹੈ, ਤੇ ਬਖੀਰਾ ਵਾਈਲਡ ਲਾਈਫ ਸੈਂਚੁਰੀ ਜੋ ਕਿ ਉੱਤਰ ਪ੍ਰਦੇਸ਼ ਦੇ ਵਿੱਚ ਹੈ, ਇਹਨਾਂ ਨੂੰ ਐਡ ਕੀਤਾ ਗਿਆ ਇੱਥੇ, ਠੀਕ ਹੈ। ਵਰਲਡ ਵੈਟਲੈਂਡ ਡੇ ਦੇ ਓਕੇਜ਼ਨ ਤੇ ਇਹਨਾਂ ਦੋਨਾਂ ਨੂੰ ਇੱਥੇ ਐਡ ਕੀਤਾ ਗਿਆ ਹੈਗਾ। ਦੈਟ ਇਜ਼ ਇਨ ਦਾ ਕੈਟੇਗਰੀ ਆਫ ਦਾ ਇੰਟਰਨੈਸ਼ਨਲ ਇੰਪੋਰਟੈਂਸ ਵੈਟਲੈਂਡ ਸਾਈਟਸ, ਇੰਟਰਨੈਸ਼ਨਲ ਇੰਪੋਰਟੈਂਟ ਵੈਟਲੈਂਡ ਸਾਈਟਸ ਦੇ ਤੌਰ ਤੇ ਇਹਨਾਂ ਨੂੰ ਇੱਥੇ ਐਡ ਕੀਤਾ ਗਿਆ ਹੈ। ਤਾਂ ਇੰਡੀਆ ਦੇ ਵਿੱਚ ਹੁਣ ਕਿੰਨੀਆਂ ਵੈਟਲੈਂਡ ਸਾਈਟਸ ਹੋ ਚੁੱਕੀਆਂ ਨੇ ਰਾਮਸਰ ਕਨਵੈਨਸ਼ਨ ਦੀਆਂ? 48। ਇੰਡੀਆ ਦੇ ਵਿੱਚ ਟੋਟਲ 48 ਇੱਥੇ ਹੋ ਚੁੱਕੀਆਂ ਨੇ ਸਾਈਟਸ, ਠੀਕ ਹੈ। ਇੰਡੀਆ ਦੇ ਵਿੱਚ ਕਿੰਨੀਆਂ ਹੋ ਚੁੱਕੀਆਂ ਨੇ ਸਾਈਟਸ? 48। 48 ਤਾਂ ਰਾਮਸਰ ਸਾਈਟ ਹੁੰਦੀ ਕੀ ਹੈ, ਠੀਕ ਹੈ। ਦੇਖੋ any wetland site which is listed under the ramsar convention that intends to preserve it and advance sustainable utilization of its natural resources is known as ramsar site 2 फरवरी 1971 ਨੂੰ ਇੱਥੇ ਇੰਟਰਨੈਸ਼ਨਲ ਟ੍ਰੀਟੀ ਫॉर ਕਨਜ਼ਰਵੇਸ਼ਨ ਆਫ ਸਸਟੇਨੇਬਲ ਯੂਜ਼ ਆਫ ਵੈਟਲੈਂਡਸ ਸਾਈਨ ਕੀਤੀ ਗਈ ਸੀਗੀ ਈਰਾਨ ਦੇ ਇੱਕ ਸ਼ਹਿਰ ਰਮਸਰ ਦੇ ਵਿੱਚ, ਜਿਸ ਦੇ ਕਰਕੇ ਇਹਨਾਂ ਨੂੰ ਰਮਸਰ ਸਾਈਟ ਕਿਹਾ ਜਾਂਦਾ ਹੈ, ਕਿਉਂਕਿ ਈਰਾਨ ਦੇ ਇੱਕ ਸ਼ਹਿਰ ਰਮਸਰ ਦੇ ਵਿੱਚ ਇਹ ਟ੍ਰੀਟੀ ਜਿਹੜੀ ਸੀਗੀ ਸਾਈਨ ਕੀਤੀ ਗਈ ਸੀਗੀ, ਇੰਟਰਨੈਸ਼ਨਲ ਟ੍ਰੀਟੀ ਫॉर ਦਾ ਕਨਜ਼ਰਵੇਸ਼ਨ ਐਂਡ ਸਸਟੇਨੇਬਲ ਯੂਜ਼ ਆਫ ਵੈਟਲੈਂਡਸ, ਠੀਕ ਹੈ। ਵੈਟਲੈਂਡਸ ਦੀ ਪ੍ਰੋਡਕਸ਼ਨ ਕਰਨਾ, ਉਹਨਾਂ ਦਾ ਸਸਟੇਨੇਬਲ ਯੂਜ਼ ਕਰਨਾ, ਠੀਕ ਹੈ। ਇਸ ਦੇ ਲਈ ਉਹਨਾਂ ਨੂੰ ਪ੍ਰੀਜ਼ਰਵ ਕਰਨਾ, ਇੱਕ ਕਨਵੈਨਸ਼ਨ ਸਾਈਨ ਹੋਈ ਸੀਗੀ ਰਮਸਰ ਦੇ ਵਿੱਚ, ਦੈਟ ਇਜ਼ ਇਰਾਨੀਅਨ ਸਿਟੀ ਦੇ ਵਿੱਚ, ਤਾਂ ਇਸ ਲਈ ਇਹਨਾਂ ਨੂੰ ਰਮਸਰ ਸਾਈਟ ਕਿਹਾ ਜਾਂਦਾ, ਇਸ ਲਈ ਇਹਨਾਂ ਨੂੰ ਰਮਸਰ ਸਾਈਟ ਕਿਹਾ ਜਾਂਦਾ ਹੈ, ਠੀਕ ਹੈ। ਇਸ ਲਈ ਇਹਨਾਂ ਨੂੰ ਰਮਸਰ ਸਾਈਟ ਕਿਹਾ ਜਾਂਦਾ ਹੈ, ਠੀਕ ਹੈ, ਰਮਸਰ ਸਾਈਟ ਕਿਹਾ ਜਾਂਦਾ ਹੈਗਾ। ਕਲੀਅਰ ਹੋ ਗਿਆ, ਕੋਈ ਡਾਊਟ ਕਿਸੇ ਨੂੰ? ਠੀਕ ਹੈ ਜੀ। ਤਾਂ ਰਮਸਰ ਕਨਵੈਨਸ਼ਨ ਜਿਵੇਂ ਕਿ ਮੈਂ ਦੱਸਿਆ ਕਿ 1971 ਦੇ ਵਿੱਚ ਸਾਈਨ ਕੀਤੀ ਗਈ ਸੀਗੀ, ਤਾਂ ਬੇਸਿਕਲੀ 1975 ਦੇ ਵਿੱਚ ਯੂਨੈਸਕੋ ਨੇ ਇਸ ਨੂੰ ਅਪਰੂਵਲ ਦਿੱਤਾ ਤੇ ਇਹ ਇੰਪਲੀਮੈਂਟੇਸ਼ਨ ਦੇ ਵਿੱਚ ਆਈ। 171 ਕੰਟਰੀਜ਼ ਨੇ ਇਸ ਨੂੰ ਅਸੈਪਟ ਕੀਤਾ, ਠੀਕ ਹੈ, ਕੰਟਰੈਕਟ ਸਾਈਨ ਕੀਤਾ। ਇੰਡੀਆ ਨੇ ਇਸ ਨੂੰ ਸਾਈਨ ਕੀਤਾ ਸੀਗਾ 1 ਫਰਵਰੀ 1982 ਦੇ ਵਿੱਚ, ਇੰਡੀਆ ਨੇ ਇਸ ਨੂੰ ਸਾਈਨ ਕੀਤਾ ਸੀਗਾ 1 ਫਰਵਰੀ 1982 ਦੇ ਵਿੱਚ, ਇੰਡੀਆ ਨੇ ਇਸ ਨੂੰ ਸਾਈਨ ਕੀਤਾ। ਹੋਰ ਅਗਰ ਮੈਂ ਫੈਕਟਸ ਦੀ ਗੱਲ ਕਰਾਂ, ਠੀਕ ਹੈ, ਦ ਰਮਸਰ ਸਾਈਟਸ ਦ 1974 ਪਹਿਲੀ ਰਮਸਰ ਸਾਈਟਸ ਜਿਹੜੀ ਇਸ ਨੂੰ ਐਡ ਕੀਤਾ ਗਿਆ ਸੀਗਾ ਉਹ ਸੀਗੀ ਕੋਬਰ ਪੈਨਸੂਲਾ ਆਸਟ੍ਰੇਲੀਆ ਦੇ ਵਿੱਚ, ਠੀਕ ਹੈ, ਪਹਿਲੀ ਰਮਸਰ ਸਾਈਟ। ਤੇ ਇੰਡੀਆ ਦੇ ਵਿੱਚ ਪਹਿਲੀ ਸਾਈਟ ਜਿਸ ਨੂੰ ਇਨਕਲੂਡ ਕੀਤਾ ਗਿਆ ਸੀਗਾ, ਰਿਕਗਨਾਈਜ਼ ਕੀਤਾ ਗਿਆ ਸੀਗਾ, ਸ਼ਿਲਕਾ ਲੇਕ ਓਡੀਸ਼ਾ ਤੇ ਕਿਓਲਾਡੀਓ ਨੈਸ਼ਨਲ ਪਾਰਕ ਰਾਜਸਥਾਨ, ਕਿਓਲਾਡੀਓ ਨੈਸ਼ਨਲ ਪਾਰਕ ਰਾਜਸਥਾਨ, ਠੀਕ ਹੈ, ਕਿਓਲਾਡੀਓ ਨੈਸ਼ਨਲ ਪਾਰਕ ਰਾਜਸਥਾਨ, ਠੀਕ ਹੈ, ਠੀਕ ਹੈ, ਇਹ ਪਹਿਲੀਆਂ ਸਾਈਟਸ ਸੀਗੀਆਂ। ਯੈਸ ਗਾਇਸ, ਬੇਸਿਕਲੀ ਵੀ ਵਿਲ ਚੈੱਕ ਇਟ ਬਿਕੋਜ਼ ਇਨ ਦਾ ਨਿਊਜ਼ ਪੇਪਰ ਦੇਰ ਆਰ ਦਾ ਟੋਟਲ ਟੈਲੀ ਇਜ਼ 48, ਇਟ ਇਜ਼ ਗਿਵਨ ਇਨ ਦਾ ਇੰਡੀਅਨ ਐਕਸਪ੍ਰੈਸ, ਦਿਸ ਇਜ਼ ਦਾ ਇੰਡੀਅਨ ਐਕਸਪ੍ਰੈਸ ਨਿਊਜ਼ ਪੇਪਰ, ਕਲੀਅਰ, this is indian express newspaper and this has been provided 48, clear, so we will check it later, don't worry, clear, I will clear it in the group, in the whatsapp group, clear, clear. ta tusi mainu eh dasso, mera question hai punjab de vich kinni ramsar sites ne, how many wetlands of international importance are there in punjab, tell me, haan ji, how many, dekhde hain kinu kinu pata hai, fatafat answer karo, very good very good, sat sri akal ji, sat sri akal, fatafat answer karo, theek hai, to there are 6 wetlands of international importance in punjab, punjab de vich kinne ne, 6, theek hai, ik ta hai ga harike wetland, theek hai, harike wetland, ਦੂਸਰਾ ਹੈਗਾ ਕੰਜਲੀ ਵੈਟਲੈਂਡ, ਕੰਜਲੀ ਵੈਟਲੈਂਡ, ਤੀਸਰਾ ਹੈਗਾ ਰੋਪੜ ਵੈਟਲੈਂਡ, ਠੀਕ ਹੈ, 3 ਤਾਹ ਹੋ ਗਏ, ਠੀਕ ਹੈ। ਉਸ ਤੋਂ ਬਾਅਦ 2020 ਦੇ ਵਿੱਚ, ਉਸ ਤੋਂ ਬਾਅਦ 2020 ਦੇ ਵਿੱਚ ਇੰਟਰਨੈਸ਼ਨਲ ਇੰਪੋਰਟ ਇੰਟਰਨੈਸ਼ਨਲ ਵੈਟਲੈਂਡ ਡੇ ਦੇ ਤੌਰ ਤੇ 3 ਹੋਰ ਐਡ ਕੀਤੇ ਗਏ ਸੀਗੇ, 3 ਹੋਰ ਐਡ ਕੀਤੇ ਗਏ ਸੀਗੇ, ਠੀਕ ਹੈ। 3 ਤਾਹ ਹੈਗੇ ਨੇ, ਹਰੀਕੇ ਜਿਹੜਾ ਕਿ ਤਰਨ ਤਾਰਨ ਡਿਸਟ੍ਰਿਕਟ ਜਾਂਦਾ ਹੈ, ਕੰਜਲੀ ਵੈਟਲੈਂਡ ਕਪੂਰਥਲਾ ਡਿਸਟ੍ਰਿਕਟ ਜਾਂਦਾ ਹੈ, ਰੋਪੜ ਵੈਟਲੈਂਡ ਰੋਪੜ ਸਿਟੀ ਦੇ ਵਿੱਚ ਹੈਗਾ, ਤੇ 3 ਹੋਰ ਐਡ ਕੀਤੇ ਗਏ ਜਿਨ੍ਹਾਂ ਦੇ ਵਿੱਚੋਂ ਨੈਕਸਟ ਹੈਗਾ ਕੇਸ਼ਵਪੁਰ ਮੈਣੀ ਕਮਿਊਨਿਟੀ ਰਿਜ਼ਰਵ, ਠੀਕ ਹੈ, ਕੇਸ਼ਵਪੁਰ ਮੈਣੀ ਕਮਿਊਨਿਟੀ ਰਿਜ਼ਰਵ। ਉਸ ਤੋਂ ਬਾਅਦ ਗੱਲ ਕਰਾਂ ਬਿਆਸ ਕੰਜ਼ਰਵੇਸ਼ਨ ਰਿਜ਼ਰਵ,
एंड नंगल कंजर्वेशन रिजर्व तो टोटल छह जड़े ने है ने पंजाब दे विच टोटल छह जड़े ने है ने पंजाब दे विच क्लियर कोई डाउट किसी नु है तो पूछ लेना क्लियर चलो जी अगला क्वेश्चन हु हैज बीन अपॉइंटेड एज द न्यू चेयरमैन ऑफ द इंसॉल्वेंसी एंड बैंक्रप्सी बोर्ड ऑफ इंडिया इंसॉल्वेंसी एंड बैंक्रप्सी बोर्ड ऑफ इंडिया देखो इंडिया दे विच एक बॉडी वर्क करती है दैट इज इंसॉल्वेंसी एंड बैंक्रप्सी बोर्ड ऑफ इंडिया इसका काम किया जो भी कोई ऑर्गेनाइजेशन कोई कंपनी बैंक्रप्ट हो जाती है ठीक है उसका दिवालिया निकल जाता है तो उसकी बेसिकली दिवालिया का जो प्रोसेस है ठीक है बैंक्रप्सी का जो प्रोसेस है उसकी सेटलमेंट का जो प्रोसेस है वो एक कंपनी का एक ऑर्गेनाइजेशन करती है इनसॉल्वेंसी एंड बैंक्रप्सी बोर्ड ऑफ इंडिया तो इस दे नवे चेयरमैन अपॉइंट किए गए इसका नाम दसो ठीक है इज इट एम एस साहू रवि मित्तल नवरंग सैनी पीके मिश्रा इनसॉल्वेंसी एंड बैंक्रप्सी बोर्ड ऑफ इंडिया तो इनसॉल्वेंसी एंड बैंक्रप्सी बोर्ड ऑफ इंडिया के नवे चेयरपर्सन बने ने रवि मित्तल ठीक है रवि मित्तल इन्हें रवि मित्तल तो रवि मित्तल बेसिकली फॉर्मर सैक्रेटरी रह चुके हैं साडे डिपार्टमेंट ऑफ स्पोर्ट्स के विच इन्हें इतने अपॉइंट किया गया है इनसॉल्वेंसी एंड बैंक्रप्सी बोर्ड ऑफ इंडिया का चेयरपर्सन ठीक है चेयरपर्सन इतने इन्हों अपॉइंट किया गया है पांच साल लिए इन्हों अपॉइंट किया है पांच साल लिए ठीक है या फिर जदों तक यह 65 साल के नहीं हो जाते या फिर जदों तक 65 साल के ये अपॉइंट नहीं हो जाते यूजीसी का चेयरमैन बने जगदीश कुमार एम जगदीश कुमार ठीक है यूनिवर्सिटी ग्रांट कमीशन किसी बच्चे ने उन्हें पूछा है ठीक है यूजीसी जगदीश कुमार खैर तो रवि मित्तल साहब इतने अपॉइंट किए गए तो बेसिकली अगर मैं गल करा इंटरनेट सॉरी इनसॉल्वेंसी एंड बैंकरप्सी बोर्ड ऑफ इंडिया की तो इस जो चेयरपर्सन की कुर्सी हैगी है ये पिछले कई चार महीने तो खाली पई सी ठीक है क्योंकि एम एस साहू पहला इस कुर्सी पर से जिन्होंने रिप्लेस किया है ठीक है तो एम एस साहू ने रिटायर एम एस साहू रिटायर हो गए सितंबर 30 के उस तो बाद कुछ टाइम कुर्सी खाली रही बट इंटरिम चेयरमैन इतने अपॉइंट किया हुआ जो सके नवरंग सैनी नवरंग सैनी इतने टैंपरेरी चेयरमैन का पद संभाल रहे थे ठीक है फुल टाइम चेयरमैन नहीं सीगा कोई कुर्सी खाली पे सी एक इंटरिम चेयरमैन इतने बैठे हुए थे नवरंग सैनी ठीक है तो भारत सरकार ने 2016 के विच पास किया सीगा दैट इज इनसॉल्वेंसी एंड बैंकरप्सी कोड ऑफ 2016 एंड इस दे अंदर बॉडी बनाई गई सी 2016 के विच 1 अक्टूबर 2016 में एक बॉडी बनी सी इनसॉल्वेंसी एंड बैंकरप्सी बोर्ड ऑफ इंडिया इनसॉल्वेंसी एंड बैंकरप्सी बोर्ड ऑफ इंडिया ठीक है तो बेसिकली जिहड़ा कोड हैगा साडे कोल बैंकरप्सी कोड हैगा इसकी इंप्लीमेंटेशन करना इस बॉडी का काम हैगा ठीक है तो बेसिकली जिहड़े भी कोई कॉर्पोरेट पर्सन हो गए पार्टनरशिप फर्म्स हो गया इंडिविजुअल फर्म्स हो गया ठीक है उन्होंने एसेट्स नो इतने सैटलाइज करना ठीक है देखना किन्ना किन्ना उन्होंने कोल पैलेस है सब नो इतने सैटलमेंट करना तो अगर किसी भी कंपनी का दिवालिया अगर निकल जाता था दिवालिया अगर निकल जाता था चलो जी अगला क्वेश्चन आता है द अरावली बायोडाइवर्सिटी पार्क हैज बीन डिक्लेयर्ड एज इंडियाज फर्स्ट अदर इफेक्टिव एरिया बेस्ड कंजर्वेशन मेजर्स ओईसीएम साइट तो यह कितने हैगी है इंडिया का पहला अरावली बायोडाइवर्सिटी इंडिया की पहली अदर इफेक्टिव एरिया बेस्ड कंजर्वेशन मेजर साइट जी है अरावली बायोडाइवर्सिटी पार्क में बनाया गया है तो अरावली बायोडाइवर्सिटी पार्क कितने है हाँ जी दसो जल्दी जल्दी कितने है चंडीगढ़ के गुवाहाटी के पुणे के गुरुग्राम के वेरी गुड ये कितने है गुड़गांव के ठीक है अरावली बायोडाइवर्सिटी पार्क कितने है गुरुग्राम के है तो यह बनया इंडिया का पहला अदर इफेक्टिव एरिया बेस्ड कंजर्वेशन मेजर साइट ठीक है इसनों डिक्लेयर कौन करता है इसनों डिक्लेयर करता है इंटरनेशनल यूनियन फॉर कंजर्वेशन ऑफ नेचर IUCN ठीक है बेसिकली वर्ल्ड वेटलैंड्स डे के तौर पर इंटरनेशनल वेटलैंड्स डे के तौर पर ही डिक्लेयर किया गया था तो इसनों डिक्लेयर करता है कौन दैट इज द इंटरनेशनल यूनियन फॉर कंजर्वेशन ऑफ नेचर यह डिक्लेयर करता ठीक है इंटरनेशनल यूनियन फॉर कंजर्वेशन ऑफ नेचर तो बेसिकली इंटरनेशनल यूनियन फॉर कंजर्वेशन ऑफ नेचर की अगर गल करा तो यह बनी सी 1948 के ठीक है इस बॉडी की जी रचना हुई सी 1948 के इसका जो हैडक्वाटर है उसका ग्लैंड स्विट्जरलैंड इसका हैडक्वाटर इतना है ठीक है तो 5 अक्टूबर 1948 को बनया सीगा इंटरनेशनल यूनियन फॉर कंजर्वेशन ऑफ नेचर ठीक है फ्रांस के एक शहर फोंटेनबल्यू के इसको बनाया गया सीगा इंटरनेशनल कंजर्वेशन ऑफ यूनियन इंटरनेशनल यूनियन फॉर कंजर्वेशन ऑफ नेचर उस तो बाद कई सारिया जीडिया साइट सी कई सारे जीडिया ट्रिटीज सी साइन हुई जस्ट लाइक द रामसर कन्वेंशन 1971 साइन हुई वर्ल्ड हैरीटेज कन्वेंशन 1972 साइन हुई कन्वेंशन ऑन द इंटरनेशनल ट्रेड ऑन इन एंडेंजर्ड स्पीसीज 1974 साइन हुई
कन्वेंशन ऑफ द बायोलॉजिकल डायवर्सिटी 1992 में साइन हुई। ठीक है, तो ये सारा कुछ तुम्हें तो पता होना चाहिए क्योंकि ट्रीटीज रूल है कि कदों कदों साइन हुई है, कभी भी क्वेश्चन पूछा जा सकता है। तो इंटरनेशनल यूनियन फॉर कंजर्वेशन ऑफ नेचर ये दुनिया की सब तो पुरानी एनवायरमेंटल ऑर्गेनाइजेशन है, इसका हेडक्वार्टर है ग्लैंड स्विट्जरलैंड के, ग्लैंड स्विट्जरलैंड के। चलो जी, हाँ जी, केडी स्टेट ने हुड़े हुड़े एक फेस्टिवल ऑब्जर्व किया जिसका नाम है तोरगिया फेस्टिवल। तोरगिया फेस्टिवल, ठीक है, कल्चर को लेके आप गल कर रहे हैं क्योंकि साढ़े पेपर च कल्चर का पार्ट भी है, कल्चर को लेके भी क्वेश्चन आ जाते हैं। तो तोरगिया फेस्टिवल केडी स्टेट ने हुड़े ऑब्जर्व किया, ठीक है, बेसिकली ये स्टेट का न्यू ईयर फेस्टिवल होता है जो कि इतने ऑब्जर्व किया गया, तोरगिया फेस्टिवल। दिस हैज बीन ऑर्गेनाइज्ड बाय अ पर्टिकुलर कम्युनिटी ऑफ अरुणाचल प्रदेश, अरुणाचल प्रदेश, ठीक है। तो अरुणाचल प्रदेश की जी मोनपा कम्युनिटी हैगी है इस फेस्टिवल को ऑब्जर्व करती है, मोनपा कम्युनिटी, मोनपा कम्युनिटी जी हैगी है, ठीक है, अरुणाचल प्रदेश की इस फेस्टिवल को ऑब्जर्व करती है। 3 दिन यह फेस्टिवल चलता है, इतने जो सीएम ने इन्होंने भी पार्टीसिपेट किया इस फेस्टिवल के, कई सारे इतने परफॉर्मेंस होंगे ने, ठीक है, एक डांस इतने परफॉर्म किए जाते हैं, ठीक है, मोनपा कम्युनिटी के द्वारा, ठीक है। तो तुम देख सकते हो फोटो इतने, इतने डांसिस भी कई तरह के प्रिपेयर करके परफॉर्म किए जाते हैं। नेक्स्ट क्वेश्चन, इंडिया फर्स्ट जियो पार्क टू बी सेटअप इन विच स्टेट, इंडिया का पहला फर्स्ट जियो पार्क, ठीक है, इंडिया का पहला जियो पार्क किस स्टेट के सेटअप किया जा रहा है, उत्तर प्रदेश, आंध्र प्रदेश, मध्य प्रदेश के हरियाणा। इंडिया का पहला जियो पार्क बनाया जा रहा है मध्य प्रदेश के जबलपुर इलाके के विच, मध्य प्रदेश के जबलपुर डिस्ट्रिक्ट के विच इसको बनाया जा रहा है इंडिया का पहला जियोलॉजिकल पार्क, इंडिया का पहला जियोलॉजिकल पार्क। इनू परमिशन जी दी है वो दी जियोलॉजिकल सर्वे ऑफ इंडिया ने, जीएसआई ने इसको अप्रूवल दिता है। 35 करोड़ रुपए की लागत के नाल इसको बनाया जा रहा है, 35 करोड़ रुपए की लागत के नाल इसको बनाया जा रहा है, ठीक है, 35 करोड़ रुपए की लागत के नाल। बेसिकली जियोलॉजिकल सर्वे ऑफ इंडिया जी बॉडी हैगी है मिनिस्ट्री ऑफ माइंस के अंडर वर्क करती है, ठीक है। एंड जियोलॉजिकल सर्वे ऑफ इंडिया का जो हेडक्वार्टर है वह है कैलकटा वैसट बंगाल के, कैलकटा वैसट बंगाल के, ठीक है, कैलकटा वैसट बंगाल के इसका हेडक्वार्टर है। चलो जी, अगला एक होर कल्चर का क्वेश्चन, बहुत इंपॉर्टेंट क्वेश्चन, ठीक है, छम डांस, छम डांस, हाँ जी, ये केड़े बेसिकली स्टेट या यूटी दे विच परफॉर्म किया जाता है, जम्मू एंड कश्मीर, लद्दाख, मणिपुरी, असम। एंड गोइंग टू गिव यू अ बिगेस्ट हिंट, हिंट, दिस इज अ बुद्धिस्ट डांस, दिस इज अ बुद्धिस्ट डांस, ठीक है, बुद्धिस्ट डांस है इसलिए तुम्हें सारे पता होगा कि लद्दाख दे विच ऑब्जर्व किया जाता है। हालांकि हुणे हुणे इसनों ऑब्जर्व किया गया आ जो डांस सीगा परफॉर्म किया गया, क्यों, क्योंकि लद्दाख दे विच ने एक फेस्टिवल ऑर्गेनाइज किया गया सीगा उन्हें, दैट इज द स्पितुक गस्टर फेस्टिवल। लद्दाख दे विच हुणे हुणे एक फेस्टिवल ऑब्जर्व किया गया स्पितुक गस्टर फेस्टिवल, इस फेस्टिवल दे चलते हुए इस डांस नू परफॉर्म किया गया, ठीक है, इस डांस नू इत्थे परफॉर्म किया गया, ठीक है। स्पितुक गस्टर फेस्टिवल, गस्टर का मतलब होंगे सैक्रीफाई, कुर्बानी देना, ठीक है, तिब्बत भाषा के, तिब्बतन भाषा के। तो 2 दिन यह फेस्टिवल चलिया, कई सारी कम्युनिटीज ने इतने पार्टीसिपेट किया, डेटी साहब कई सारिया इतने मोनेस्ट्रीज ने हिस्सा लिता, थिकसे, स्पितुक, कोरजक, करशा, ठीक है, सारे लोगों ने इतने हिस्सा लिता, छम डांस इतने ऑब्जर्व किया गया, परफॉर्म इतने किया गया। क्लियर? तो बच्चों ये सीगा साडा अज दा क्लास जिस दे विच आपां कुछ इंपोर्टेंट करंट अफेयर्स नूं डिस्कस कीता हैगा, ठीक है। तो अगर तुहानूं क्लास चंगी लगी होवे तो लाइक, कमेंट, शेयर करना नहीं भुलना है अपने दोस्तों के नाल, ठीक है। डेली रेगुलर क्लास होया करेगी, 9:15 बजे आप इसनों कंटिन्यू करा करांगे रोज, जो भी अगर पुराना भी रहा उसनों भी मैं कवर कर दूंगा रोज 1-2 दिनों के, ठीक है। तो क्लास अगर चंगी लगती है तो लाइक करना नहीं भुलना है, अपने दोस्तों के नाल शेयर करना नहीं भुलना। पीडीएफ जो है टैलीग्राम चैनल के शेयर किया जाएगा, हमने पीडीएफ मैं शेयर कर दूंगा। क्लियर? कोई डाउट किसी नु? ता हाले तक अगर तुसी साडे YouTube चैनल नु सब्सक्राइब नहीं किया तो YouTube चैनल नु सब्सक्राइब कर लो, ते बेल आइकन दबना नहीं भूलना। ते पेपर बच्चे होणगे, जरूर होणगे, प्लीज अपनी प्रिपरेशन नु कंटिन्यू रखो, बस पढ़ते रहो, ठीक है, पढ़ते रहो बस। चलो जी, नाउ इट्स ऑल फॉर द डे, थैंक यू सो मच, बाय बाय, टेक केयर, गुड नाइट।